ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਅੱਜ ਸਾਡੀ ਟੀਮ ਪਹੁੰਚੀ ਹੋਈ ਹੈ ਸਰੀ ਦੇ ਹਾਲੈਂਡ ਪਾਰਕ ਵਿੱਚ, ਜਿੱਥੇ ਅੱਜ ਪੰਜਾਬੀ ਪ੍ਰੈਸ ਕਲੱਬ ਆਫ BC ਦੇ ਵੱਲੋਂ ਇੱਕ ਰੈਲੀ ਕੱਢੀ ਜਾ ਰਹੀ ਹੈ। ਵਰਲਡ ਪ੍ਰੈਸ ਫਰੀडम ਡੇ ਦੇ ਉੱਤੇ ਇਹ ਰੈਲੀ ਕੱਢੀ ਜਾ ਰਹੀ ਹੈ ਤਾਂ ਕਿ ਪੱਤਰਕਾਰਾਂ ਦਾ ਜਿਹੜਾ ਇੱਕ ਹੈ ਉਹ ਮਜ਼ਬੂਤ ਕੀਤਾ ਜਾਵੇ। ਪੱਤਰਕਾਰਾਂ ਨੂੰ ਜਿਹੜੀ ਆਜ਼ਾਦੀ ਹੋਵੇ ਬੋਲਣ ਦੀ, ਖੁੱਲ੍ਹ ਕੇ ਲਿਖਣ ਦੀ ਆਜ਼ਾਦੀ ਹੋਵੇ, ਖੁੱਲ੍ਹ ਕੇ ਬੋਲਣ ਦੀ ਆਜ਼ਾਦੀ ਹੋਵੇ। ਸੋ ਆਓ ਦੇਖਦੇ ਹਾਂ ਵੱਖ-ਵੱਖ ਅਦਾਰਿਆਂ ਤੋਂ ਪਹੁੰਚੇ ਹੋਏ ਮੀਡੀਆ ਦੇ ਮੈਂਬਰ ਕੀ ਕਹਿੰਦੇ ਆ ਅੱਜ ਦੇ ਦਿਹਾੜੇ ਤੇ। ਅੱਜ 3 ਮਈ ਹੈ। 3 ਮਈ ਨੂੰ ਪੂਰੀ ਦੁਨੀਆ ਦੇ ਵਿੱਚ ਕੌਮਾਂਤਰੀ ਜਿਹੜਾ ਪ੍ਰੈਸ ਦੀ ਆਜ਼ਾਦੀ ਦਾ ਦਿਹਾੜਾ ਵਰਲਡ ਪ੍ਰੈਸ ਫਰੀडम ਡੇ ਮਨਾਇਆ ਜਾਂਦਾ। ਸਰੀ ਦੇ ਵਿੱਚ ਪੰਜਾਬੀ ਪ੍ਰੈਸ ਕਲੱਬ ਆਫ BC ਜਿਹੜੇ ਕਿ ਸਰਗਰਮ ਪੱਤਰਕਾਰਾਂ ਦੀ ਵਾਹਦ ਸੰਸਥਾ ਆ, ਉਹਦੇ ਵੱਲੋਂ ਅੱਜ ਹਾਲੈਂਡ ਪਾਰਕ ਦੇ ਵਿੱਚ ਇੱਕ ਪ੍ਰੋਗਰਾਮ ਇਸ ਸੰਬੰਧੀ ਲਿਖਿਆ ਗਿਆ ਤਾਂ ਕਿ ਪੱਤਰਕਾਰਾਂ ਦੀ ਆਜ਼ਾਦੀ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਉਹਦੇ ਉੱਤੇ ਧੱਕਾ ਹੋ ਰਿਹਾ ਉਹਦੀ ਗੱਲ ਕੀਤੀ ਜਾ ਸਕੇ, ਚਾਹੇ ਉਹ ਕੈਨੇਡਾ ਆ, ਚਾਹੇ ਉਹ ਦੁਨੀਆ ਆ, ਤੇ ਚਾਹੇ ਜਿਹੜਾ ਪਿਛਲਾ ਮੁਲਕ ਭਾਰਤ ਆ, ਉੱਥੇ ਜਿਸ ਤਰੀਕੇ ਦੇ ਨਾਲ ਪੱਤਰਕਾਰਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਦੀ ਬੋਲਣ ਦੇ ਉੱਤੇ ਪਾਬੰਦੀ ਲਾਈ ਜਾ ਰਹੀ ਆ, ਉਹਨਾਂ ਦੀਆਂ ਜ਼ਬਾਨਾਂ ਬੰਦ ਕਰਾਈਆਂ ਜਾ ਰਹੀਆਂ, ਉਸ ਸੰਬੰਧੀ ਅਸੀਂ ਇਹ ਪ੍ਰੋਗਰਾਮ ਰੱਖਿਆ ਨਿਖੇਧੀ ਕਰਨ ਦੇ ਵਾਸਤੇ ਤੇ ਨਾਲ ਦੀ ਨਾਲ ਦੁਨੀਆ ਨੂੰ ਜਾਗਰੂਕ ਕਰਨ ਦੇ ਵਾਸਤੇ ਕਿ ਪੱਤਰਕਾਰ ਭਾਈਚਾਰਾ ਜਿਹੜਾ ਆ ਉਹ ਕਿਹਨਾਂ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਦਾ ਆ। ਤੇ ਇਸੇ ਵਕਤ ਦੇ ਦੌਰਾਨ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ, ਉੱਥੇ ਇੱਕ ਇਹ ਵੀ ਗੱਲ ਹੈ ਕਿ ਪੱਤਰਕਾਰ ਵੀ ਕਈਆਂ ਲਈ ਮੁਸ਼ਕਲ ਬਣਦੇ ਆ। ਪੱਤਰਕਾਰੀ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਸ਼ੁਮਾਰ ਹੋ ਚੁੱਕੇ ਆ ਜਿਨ੍ਹਾਂ ਦਾ ਕੰਮ ਵਪਾਰ ਆ, ਨਿਰੋਲ ਪੱਤਰਕਾਰੀ ਨਹੀਂ ਹੈਗੀ। ਅਸੀਂ ਉਹਨਾਂ ਦੀ ਵੀ ਨਿਖੇਧੀ ਕਰਨੀ ਚਾਹੁੰਦੇ ਹਾਂ ਜਿਹੜੇ ਕਿ ਆਪਣੇ ਮਫਾਦਾਂ ਦੇ ਵਾਸਤੇ ਮੀਡੀਆ ਨੂੰ ਵਰਤਦੇ ਆ। ਪੰਜਾਬੀ ਪ੍ਰੈਸ ਕਲੱਬ ਦਾ ਵਾਹਦ ਮੈਂਬਰ ਹੋਣ ਨਾਤੇ, ਮੁੱਢਲਾ ਮੈਂਬਰ ਹੋਣ ਨਾਤੇ ਮੈਨੂੰ ਇਸ ਗੱਲ ਦੇ ਉੱਤੇ ਮਾਣ ਹੈ ਕਿ ਸਾਡੀ ਸੰਸਥਾ ਨੇ ਇਹ ਪ੍ਰੋਗਰਾਮ ਲਿਖਿਆ ਤੇ ਇਹ ਸੰਸਥਾ ਜਿਹੜੀ ਆ ਹਮੇਸ਼ਾ ਹੀ ਪੱਤਰਕਾਰਾਂ ਦੇ ਹਿੱਤਾਂ ਵਾਸਤੇ, ਪੱਤਰਕਾਰਾਂ ਦੀ ਆਜ਼ਾਦੀ ਵਾਸਤੇ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਦੇ ਵਾਸਤੇ ਹਮੇਸ਼ਾ ਝੰਡਾ ਬੁਲੰਦ ਰੱਖੇਗੀ। ਅੱਜ ਅਸੀਂ ਵਰਲਡ ਪ੍ਰੈਸ ਫਰੀडम ਡੇ ਦੇ ਸੰਬੰਧ ਵਿੱਚ ਸਰੀ ਦੇ ਹਾਲੈਂਡ ਪਾਰਕ ਇਕੱਤਰ ਹੋਏ ਹਾਂ। ਦਰਅਸਲ ਪੰਜਾਬੀ ਪ੍ਰੈਸ ਕਲੱਬ ਬ੍ਰਿਟਿਸ਼ ਕੋਲੰਬੀਆ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਕਿ ਅੱਜ ਦਿਨ ਨੂੰ ਸਮਰਪਿਤ ਇੱਕ ਰੈਲੀ ਕੱਢੀ ਜਾਵੇ, ਰੋਸ ਰੈਲੀ। ਮਕਸਦ ਇਹ ਹੈ ਕਿ ਭਾਰਤ ਜਿਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਮੰਨਿਆ ਗਿਆ, ਉੱਥੇ ਜਮਹੂਰੀਅਤ ਤੋਂ ਛਿੱਕੇ ਟੰਗ ਕੇ ਪੱਤਰਕਾਰਾਂ ਨੂੰ, ਬੇਬਾਕ ਬੁੱਧੀਜੀਵੀਆਂ ਤੇ ਕਾਲਮ ਨਵੀਸਾਂ ਨੂੰ ਫੜ ਕੇ ਜੇਲ੍ਹਾਂ ਦਿੱਤਾ ਜਾ ਰਿਹਾ, ਉਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਲਈ ਅਸੀਂ ਇੱਥੇ ਆਏ ਹਾਂ। ਮੇਰੇ ਹੱਥ 'ਚ ਇੱਕ ਪੋਸਟਰ ਹੈ ਗੌਤਮ ਨਵਲਖਾ ਦਾ, ਇੱਕ ਪੱਤਰਕਾਰ ਜਿਸ ਨੇ 1984 ਦੇ ਵਿੱਚ ਸਿੱਖ ਵਿਰੋਧੀ ਕਤਲੇਆਮ ਸੰਬੰਧੀ ਪਹਿਲਾ ਕਿਤਾਬ ਜਾ ਕੱਢਿਆ ਸੀ, ਹੂ ਆਰ ਦਾ ਗਿਲਟੀ। ਅੱਜ ਉਹ ਜੇਲ੍ਹ 'ਚ ਬੈਠਾ। ਕਸੂਰ ਉਸਦਾ ਹੈ ਕਿ ਇਹ ਆਮ ਲੋਕਾਂ ਲਈ ਖੜਾ ਹੋਇਆ, ਦੱਬੇ ਕੁਚਲਿਆਂ ਲਈ ਖੜਾ ਹੋਇਆ, ਫਰਜ਼ੀ ਮਾਮਲਾ ਬਣਾ ਕੇ ਇਸ ਨੂੰ ਜੇਲ੍ਹ ਸੁੱਟਿਆ ਗਿਆ। ਔਰ ਇਹ ਇਕੱਲਾ ਨਹੀਂ ਹੈ, ਇਸ ਕਿਸਮ ਦੇ ਹੋਰ ਲੋਕ ਵੀ ਨੇ, ਚਾਹੇ ਅਨੰਦ ਤੇਲ ਤੁਮੜੇ ਇਹ ਕਾਲਮਨਿਸਟ ਨੇ, ਉਹ ਜੇਲ੍ਹ 'ਚ ਬੈਠੇ ਨੇ। ਔਰ ਇਸ ਤੋਂ ਇਲਾਵਾ ਉਸ ਦੇਸ਼ ਵਿੱਚ ਗੌਰੀ ਲੰਕੇਸ਼ ਵਰਗੀ ਬਹਾਦਰ ਪੱਤਰਕਾਰ ਦਾ ਕਤਲ ਵੀ ਹੋ ਚੁੱਕਿਆ। ਔਰ ਅਫਸੋਸ ਇਹ ਹੈ ਕਿ ਗੋਦੀ ਮੀਡੀਆ ਜੋ ਉੱਥੇ ਕਰ ਰਿਹਾ, ਸੱਚਾਈ ਦੱਸ ਨਹੀਂ ਰਿਹਾ, ਉਸ ਕਿਸਮ ਦਾ ਰੁਝਾਨ ਇੱਥੇ ਵੀ ਵੱਧ ਰਿਹਾ। ਉਹ ਜਿਹੜੀ ਲੌਬੀ ਹੈ, ਪ੍ਰੋ ਮੋਦੀ ਲੌਬੀ, ਇੱਥੇ ਵੀ ਸਟਰੋਂਗ ਹੋ ਰਹੀ ਹੈ। ਇਸ ਕਾਰਨ ਇਹ ਚੁੱਪੀ ਤੋੜਨੀ ਬਣਦੀ ਸੀ, ਇਸੇ ਲਈ ਅੱਜ ਅਸੀਂ ਇਕੱਤਰ ਹੋਏ ਹਾਂ। ਸੋ ਪੰਜਾਬੀ ਪ੍ਰੈਸ ਕਲੱਬ ਬ੍ਰਿਟਿਸ਼ ਕੋਲੰਬੀਆ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਆਪਣੇ ਵੱਲੋਂ, ਆਪਣੀ ਸੰਸਥਾ ਰੈਡੀਕਲ ਦੇਸੀ ਵੱਲੋਂ, ਕਿ ਉਹਨਾਂ ਨੇ ਇਨੀਸ਼ੀਏਟਿਵ ਲਿਆ। ਅਗਾਂਹ ਵੀ ਇਹ ਕੋਸ਼ਿਸ਼ਾਂ ਜਾਰੀ ਰਹਿਣ। ਬਹੁਤ ਬਹੁਤ ਧੰਨਵਾਦ। We will be starting with O Canada, and we have kindly Aliyah Sidhu from Herbert Spencer Elementary School, 7 years old, has agreed to sing O Canada to us. We thank you.
Let's give a big hand for Aliyah Sidhu. Come on, everybody, put your hands together. That over the past year, many of our brethren have paid the ultimate sacrifice, lost their lives in the line of duty. Recently, we have war. So all those journalists that have lost their lives over the last year, let's observe a 1 minute silence for them, and I would request Sardar Kuldeep Singh you to keep the timing, please. 1 minute silence for those journalists, please. Thank you. Well, you all know why we are gathered here. We are here to celebrate the World Press Freedom Day, which was established by the United Nations in 1993. At that time, looking at the conditions of the journalists, the hazards they faced, and the oppression they faced, and even within the free democracies. Not long ago, if I look at the past administration across south of the border, we have seen many times how the reporters were abused by the administration, by the top man in the administration. And today, there are journalists that are in jail since Saudi Arabia, Syria, China, Russia, India, a lot of them, and even other places in the world. And they are in jail for the simple reason, the only reason, they were trying to bring the truth to you. So those, we have to stand up for those journalists. As somebody said, the candles that do not flicker in face of the strong winds, the people need to rise and protect those candles from the winds. So we ask you today to rise and protect the journalists from those storms of oppression, fascism, and insults that are being thrown at the journalists. So our first speaker today, in that regard, is one of our past secretaries, president, a man who played a major key role in the founding of the Punjabi Press Club, Mr. Gurpreet Sahota. Please come to the seat. ਪੰਜਾਬੀ ਪ੍ਰੈਸ ਕਲੱਬ ਦੇ ਸੱਦੇ ਤੇ ਇੱਥੇ ਹਾਜ਼ਰੀ ਲਵਾਉਣ ਪਹੁੰਚੇ ਸਾਰੇ ਪੱਤਰਕਾਰ ਭਰਾਵਾਂ ਭੈਣਾਂ ਨੂੰ, ਭਾਈਚਾਰੇ ਦੇ ਹੋਰ ਜ਼ਿੰਮੇਵਾਰ ਨਾਗਰਿਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਅਤੇ ਬਹੁਤ ਬਹੁਤ ਨਿੱਘੀ ਜੀ ਆਇਆਂ। ਪੰਜਾਬੀ ਪ੍ਰੈਸ ਕਲੱਬ 2007 ਦੇ ਵਿੱਚ ਹੋਂਦ 'ਚ ਆਉਂਦੀ ਹੈ। ਲੋਅਰ ਮੇਨਲੈਂਡ ਦੇ ਵਿੱਚ, ਗ੍ਰੇਟਰ ਵੈਨਕੂਵਰ ਦੇ ਵਿੱਚ ਜਿਹੜੇ ਪੱਤਰਕਾਰ ਸਰਗਰਮ ਨੇ, ਚਾਹੇ ਉਹ ਫੋਟੋ ਜਰਨਲਿਸਟ ਨੇ, ਚਾਹੇ ਰੇਡੀਓ ਹੋਸਟ ਨੇ, TV ਹੋਸਟ ਨੇ, ਅਖਬਾਰਾਂ 'ਚ ਲਿਖਦੇ ਆ, ਉਹਨਾਂ ਦੀ ਵਾਹਦ ਸੰਸਥਾ। ਅਤੇ ਸਾਨੂੰ ਇਸ ਗੱਲ ਦਾ ਮਾਣ ਆ ਕਿ ਇੱਕੋ ਇੱਕ ਸੰਸਥਾ ਆ ਇਹ, ਇੱਥੇ ਹੋਰ ਸੰਸਥਾਵਾਂ ਨਹੀਂ ਬਣੀਆਂ। ਸਾਰੇ ਇਸ ਦਾ ਜਿਹੜੇ ਵੱਡੇ ਪੱਤਰਕਾਰ ਆ ਉਹ ਅੰਗ ਹੈਗੇ ਆ। ਅਤੇ ਜਦੋਂ ਤੋਂ ਬਣੀ ਆ ਜਾਂ ਉਹਨੂੰ ਬਣਾਉਣ ਦਾ ਜਿਹੜਾ ਕਾਰਨ ਸੀਗਾ ਉਹ ਇਹੀ ਸੀਗਾ ਕਿ ਮੀਡੀਆ ਦੀ ਆਜ਼ਾਦੀ ਦੇ ਉੱਤੇ ਜਿਹੜੇ ਹਮਲੇ ਹੁੰਦੇ ਆ ਉਹਨੂੰ ਰੋਕਣ ਦੇ ਵਾਸਤੇ, ਜਦੋਂ ਕੋਈ ਮੀਡੀਆ ਵਾਲਿਆਂ ਦੇ ਨਾਲ ਨਹੀਂ ਖੜਦਾ, ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਆ, ਉਹਦੇ ਵਾਸਤੇ ਇਹ ਸੰਸਥਾ ਹੋਂਦ ਵਿੱਚ ਆਈ ਆ। ਅਤੇ ਇਸ ਦੇ ਬਾਨੀ ਮੈਂਬਰ ਜਿਹੜੇ ਉਹਨਾਂ ਵਿੱਚੋਂ ਕੁਝ ਸਾਡੇ ਵਿਚਾਰ ਨਹੀਂ ਰਹੇ ਹੈਗੇ, ਮੈਂ ਅੱਜ ਉਹਨਾਂ ਨੂੰ ਵੀ ਯਾਦ ਕਰਦਾ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਹਨੂੰ ਬਣਾਉਣ ਵਾਸਤੇ, ਅਤੇ ਇਹ ਸੰਸਥਾ ਲਗਾਤਾਰ ਆਪਣੇ ਅਗਲੇ ਕਦਮ ਜਿਹੜੀ ਆ ਵਧਾਉਂਦੀ ਜਾ ਰਹੀ ਆ।
ਜਦੋਂ ਆਪਾਂ ਗੱਲ ਪੱਤਰਕਾਰਾਂ ਦੀ ਆਜ਼ਾਦੀ ਦੀ ਕਰਦੇ ਹਾਂ ਤਾਂ ਆਪਾਂ ਜਾਣਦੇ ਹਾਂ ਕਿ ਕੈਨੇਡਾ ਦੇ ਵਿੱਚ ਪੱਤਰਕਾਰਾਂ ਨੂੰ ਬਹੁਤ ਹੱਕ ਹਕੂਕ ਆ, ਅਮਰੀਕਾ ਦੇ ਵਿੱਚ ਬਹੁਤ ਹੱਕ ਹਕੂਕ ਆ, ਪਰ ਸਾਰੀ ਦੁਨੀਆ ਦੇ ਵਿੱਚ ਅਜਿਹਾ ਨਹੀਂ ਹੈਗਾ। ਬਹੁਤ ਥਾਂ ਦੇ ਉੱਤੇ, ਬਹੁਤ ਮੁਲਕਾਂ ਦੇ ਵਿੱਚ ਪੱਤਰਕਾਰ ਜੇਲ੍ਹਾਂ ਦੇ ਵਿੱਚ ਆ, ਸਿਰਫ ਇਸੇ ਕਰਕੇ ਕਿ ਉਹਨਾਂ ਨੇ ਲੋਕਾਂ ਤੱਕ ਤੱਥ ਪਹੁੰਚਾਉਣ ਦੀ ਜਿਹੜੀ ਆ ਗੱਲ ਕੀਤੀ। ਅਤੇ ਪੂਰੀ ਦੁਨੀਆ ਦੇ ਵਿੱਚ ਇੱਕ ਪੱਤਰਕਾਰਾਂ ਦੀ ਉਹ ਨਸਲ ਵੀ ਜਿਹੜੀ ਜੰਮ ਪਈ ਆ ਜਿਨ੍ਹਾਂ ਨੂੰ ਕਿ ਅਸੀਂ ਦਰਬਾਰੀ ਪੱਤਰਕਾਰ ਕਹਿੰਦੇ ਹਾਂ, ਅਤੇ ਉਹ ਬਜਾਏ ਕਿ ਲੋਕਾਂ ਦੀ ਗੱਲ ਕਰਨ, ਲੋਕਾਂ ਦੇ ਅੱਗੇ ਤੱਥ ਪੇਸ਼ ਕਰਨ, ਉਹ ਆਪਣੀਆਂ ਚਹੇਤੀਆਂ ਸਰਕਾਰਾਂ ਦੇ, ਆਪਣੇ ਚਹੇਤੇ ਨਿਜ਼ਾਮਾਂ ਦੇ, ਜਿਨ੍ਹਾਂ ਕਾਰਪੋਰੇਸ਼ਨ ਪਿੱਛੇ ਬਿਹਾਈਂਡ ਕੰਮ ਕਰਦੇ ਆ, ਉਹਨਾਂ ਦੀ ਜ਼ਿਆਦਾ ਪੁਸ਼ਤ ਪਨਾਹੀ ਵੱਲ ਧਿਆਨ ਉਹਨਾਂ ਦਾ ਰਹਿੰਦਾ। ਸੋ ਜਿੱਥੇ ਅਸੀਂ ਅੱਜ ਪੱਤਰਕਾਰਾਂ ਦੀ ਆਜ਼ਾਦੀ ਦੀ ਗੱਲ ਕਰਨੀ ਆ, ਉੱਥੇ ਨਾਲ ਦੀ ਨਾਲ ਉਹਨਾਂ ਪੱਤਰਕਾਰਾਂ ਨੂੰ ਵੀ ਲਾਹਣਤਾਂ ਪਾਉਣੀਆਂ ਜਿਨ੍ਹਾਂ ਨੇ ਇਸ ਪਵਿੱਤਰ ਧੰਦੇ ਨੂੰ ਵਪਾਰ ਬਣਾ ਲਿਆ, ਆਪਣੇ ਨਿੱਜੀ ਮਫਾਦਾਂ ਲਈ, ਪੈਸਾ ਕਮਾਉਣ ਲਈ ਵਪਾਰ ਬਣਾ ਕੇ ਇਹਦੇ ਨਾਲ ਘਾਣ ਕੀਤਾ ਜਾ ਰਿਹਾ। ਅਤੇ ਜਦੋਂ ਗੱਲ ਕਰਦੇ ਹਾਂ ਪੱਤਰਕਾਰਾਂ ਦੀ ਆਜ਼ਾਦੀ ਦੀ, ਤਾਂ ਮੈਂ ਇੱਥੇ ਭਾਰਤ ਦਾ ਜ਼ਿਕਰ ਕਰਨਾ ਚਾਹੂੰਗਾ। ਪੰਜਾਬੀ ਪ੍ਰੈਸ ਕਲੱਬ ਆਫ BC ਨੂੰ ਇਸ ਗੱਲ ਦਾ ਮਾਣ ਆ ਕਿ ਪੱਤਰਕਾਰ ਰਾਣਾ ਅਯੂਬ, ਜਿਹੜੀ ਕਿ ਇਸ ਵੇਲੇ ਬੜੇ ਭੈੜੇ ਜਿਹੜੇ ਕਿ ਪ੍ਰੋਪੇਗੈਂਡੇ ਦਾ ਸ਼ਿਕਾਰ ਆ, ਸਿਰਫ ਇਸ ਕਰਕੇ ਕਿ ਉਹ ਇੱਕ ਤਾਂ ਲਿਖਦੀ ਆ, ਇੱਕ ਉਹ ਮੁਸਲਮਾਨ ਆ, ਉਹਦੇ ਦੁਆਲੇ ਬਹੁਤ ਸਾਰੇ ਜਿਹੜੇ ਗਲਤ ਆਨਸਰ ਆ ਹੋਏ ਰਹਿੰਦੇ ਆਲ ਦਾ ਟਾਈਮ। ਸਰਕਾਰੀ ਤੌਰ ਦੇ ਉੱਤੇ, ਗੈਰ ਸਰਕਾਰੀ ਤੌਰ ਦੇ ਉੱਤੇ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਉਹਦੇ ਨਾਲ ਬਲਾਤਕਾਰ ਦੇ ਜਿਹੜੇ ਧਮਕੀਆਂ, ਅਤੇ ਹੋਰ ਇਹੋ ਜਿਹਾ ਬਹੁਤ ਕੁਝ ਹੁੰਦਾ। ਅਤੇ ਉਹ ਇੱਥੇ ਆ ਕੇ ਵੀ ਸਾਰਾ ਕੁਝ ਦੱਸ ਗਈ। ਤਹਿਲਕਾ ਜਿਹੜੀ ਬਾਰੇ, ਜਿਹੜੀ ਉਹਦੀ ਗੁਜਰਾਤ ਫਾਈਲਸ ਬਾਰੇ ਜਿਹੜੀ ਕਿਤਾਬ ਆ, ਉਹਨੇ ਤਹਿਲਕਾ ਮਚਾ ਦਿੱਤਾ ਸੀਗਾ। ਅਤੇ ਰਾਣਾ ਅਯੂਬ ਵਰਗੇ ਹੋਰ ਵੀ ਬਹੁਤ ਸਾਰੇ ਪੱਤਰਕਾਰ ਆ ਜਿਨ੍ਹਾਂ ਨੂੰ ਸਮੇਂ-ਸਮੇਂ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਆ। ਪੰਜਾਬ ਦੇ ਵਿੱਚ ਵੀ ਅਜਿਹੇ ਪੱਤਰਕਾਰ ਹੋਏ ਆ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰੀਕੇ ਚੁੱਪ ਕਰਾ ਦਿੱਤਾ ਗਿਆ, ਹਾਦਸਿਆਂ ਦੀ ਸ਼ਕਲ ਦੇ ਰੂਪ ਦੇ ਵਿੱਚ, ਕਿਸੇ ਤਰ੍ਹਾਂ ਡਰਾ ਧਮਕਾ ਕੇ। ਸੋ ਪੱਤਰਕਾਰੀ ਜਿਹੜੀ ਆ, ਇਹ ਇੱਕ ਇਹੋ ਜਿਹਾ ਪ੍ਰੋਫੈਸ਼ਨਲ, ਇੱਕ ਪਵਿੱਤਰ ਕਹਿ ਲਓ ਕੰਮ ਆ ਜਿਹਦੇ ਵਾਸਤੇ ਇਮਾਨਦਾਰੀ ਬੜੀ ਜ਼ਰੂਰੀ ਆ। ਮੈਂ ਅਕਸਰ ਕਹਿੰਦਾ ਹੁੰਦਾ ਕਿ ਪੈਸੇ ਕਮਾਉਣ ਦੇ ਹੋਰ ਬਹੁਤ ਢੰਗ ਆ, ਜੇ ਪੈਸਾ ਹੀ ਕਮਾਉਣਾ ਹੈ ਤਾਂ ਕੋਈ ਹੋਰ ਵਪਾਰ ਕਰ ਲਓ। ਕਿਰਪਾ ਕਰਕੇ ਪੱਤਰਕਾਰੀ ਨੂੰ ਪਵਿੱਤਰ ਰਹਿਣ ਦਿਓ। ਇਹ ਲੋਕਤੰਤਰ ਦਾ ਚੌਥਾ ਥੰਮ ਆ ਅਤੇ ਲੋਕ ਇਹਦੇ ਉੱਤੇ ਯਕੀਨ ਕਰਦੇ ਆ, ਅਤੇ ਇਹ ਯਕੀਨ ਜਿਹੜਾ ਬਣਿਆ ਰਹਿਣ ਦਿਓ। ਇਸ ਯਕੀਨ ਨੂੰ ਬਹੁਤ ਠੇਸ ਪਹੁੰਚ ਚੁੱਕੀ ਆ। ਤੁਸੀਂ ਜਾਣਦੇ ਆ ਕਿ ਅਕਸਰ ਲੋਕ ਜਿਹੜੇ ਆ ਅੱਗੇ ਕਹਿੰਦੇ ਹੁੰਦੇ ਸੀਗੇ ਵੀ ਅਖਬਾਰ ਦੇ ਵਿੱਚ ਖਬਰ ਛਪ ਗਈ, ਇਹ ਐਡਾ ਵੱਡਾ ਜਾਣੀ ਕਿ ਸਬੂਤ ਹੁੰਦਾ ਸੀਗਾ ਵੀ ਕਿਸੇ ਗੱਲ ਦਾ। ਜੇ ਕਹਿਣਾ ਵੀ ਆਹ ਗੱਲ ਸੱਚੀ ਆ ਝੂਠੀ ਆ, ਕਹਿਣਾ ਯਾਰ ਅਖਬਾਰ 'ਚ ਛਪੀ ਆ। ਅਤੇ ਹੁਣ ਹਾਲਾਤ ਇਹ ਬਣੇ ਹੋਏ ਆ ਕਿ ਪੱਤਰਕਾਰਾਂ ਨੂੰ ਲੋਕ ਜਿਹੜੇ ਆ ਸੋਸ਼ਲ ਮੀਡੀਆ 'ਤੇ ਪੁੱਛਦੇ ਆ ਜੀ ਸਾਨੂੰ ਸੋਰਸ ਦਿਓ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਵੀ ਇਹ ਸੱਚੀ ਆ ਜਾਂ ਝੂਠੀ ਆ। ਇੱਥੋਂ ਪਤਾ ਲੱਗਦਾ ਕਿ ਸਾਡੇ ਵਿੱਚ ਰਲੀਆਂ ਕੁਝ ਕਾਲੀਆਂ ਭੇਡਾਂ ਨੇ, ਸਾਡੀਆਂ ਕੁਝ ਗੈਰ ਜ਼ਿੰਮੇਵਾਰਾਨਾ ਹਰਕਤਾਂ ਕਾਰਨ ਇਸ ਪ੍ਰੋਫੈਸ਼ਨਲ, ਇਸ ਪਵਿੱਤਰ ਪੇਸ਼ੇ ਦਾ ਜਿਹੜਾ ਮਿਆਰ ਆ ਉਹ ਘਟਿਆ ਆ। ਸੋ ਅੱਜ ਦੇ ਦਿਨ ਸਾਨੂੰ ਅਹਿਦ ਲੈਣਾ ਚਾਹੀਦਾ ਕਿ ਅਸੀਂ ਪੱਤਰਕਾਰ ਹੁੰਦੇ ਹਾਂ ਇਸ ਪਵਿੱਤਰ ਪੇਸ਼ੇ ਦੇ ਨਾਲ ਵਫਾਦਾਰੀ ਕਮਾਉਣੀ ਆ। ਜਿੱਥੇ ਗਲਤ ਹੋ ਰਿਹਾ ਉਹਨੂੰ ਗਲਤ ਕਹਿਣਾ। ਜਿਹੜੇ ਭਾਈਚਾਰੇ ਤੁਸੀਂ ਰਹਿ ਰਹੇ ਹੋ, ਜੇ ਅੱਜ ਅਸੀਂ ਸਰੀ ਵਿੱਚ ਰਹਿ ਰਹੇ ਹਾਂ ਤਾਂ ਸਰੀ ਦੇ ਵਿੱਚ ਕੁਝ ਗਲਤ ਹੋ ਰਿਹਾ, ਅਤੇ ਸਾਡਾ ਪੱਤਰਕਾਰ ਦੇ ਤੌਰ ਦੇ ਉੱਤੇ ਬੋਲਣਾ, ਇੱਥੋਂ ਦੇ ਲੋਕਾਂ ਨੂੰ ਜਾਗਰੂਕ ਕਰਨਾ ਇਹ ਫਰਜ਼ ਆ। ਸੋ ਧਿਰਾਂ ਦੇ ਪੱਤਰਕਾਰ ਨਾ ਬਣੀਏ, ਲੋਕਾਂ ਦੇ ਪੱਤਰਕਾਰ ਬਣੀਏ। ਪੱਤਰਕਾਰ ਏਕਤਾ ਜ਼ਿੰਦਾਬਾਦ। ਜੇਲ੍ਹਾਂ 'ਚ ਰਿਹਾ ਪੱਤਰਕਾਰ ਰਿਹਾ ਕਰੋ, ਜੇਲ੍ਹਾਂ 'ਚ ਰਿਹਾ ਬੰਦ ਕੀਤੇ ਪੱਤਰਕਾਰ ਰਿਹਾ ਕਰੋ। ਪੱਤਰਕਾਰ ਏਕਤਾ ਜ਼ਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ। You know, a mistake made and a mistake corrected in time is really not a mistake. My apologies for my mistake. Now I request our President Baljinder Kaur ji to say a few words and welcome the crowd. Thank you, Paul Gill ji. ਪੰਜਾਬੀ ਪ੍ਰੈਸ ਕਲੱਬ ਆਫ BC ਵੱਲੋਂ ਤੁਹਾਡਾ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕੀਤਾ ਜਾਂਦਾ ਕਿ ਤੁਸੀਂ ਆਪਣਾ ਸਮਾਂ ਕੱਢ ਕੇ ਅੱਜ ਇੱਥੇ ਇਸ ਇਕੱਤਰਤਾ ਦੇ ਵਿੱਚ ਇਕੱਠੇ ਹੋਏ ਹੋ। ਜਦੋਂ ਅਸੀਂ ਕਹਿੰਦੇ ਹਾਂ ਪ੍ਰੈਸ ਦੀ ਆਜ਼ਾਦੀ, ਸੋ ਵਰਲਡ ਪ੍ਰੈਸ ਫਰੀडम ਡੇ ਦੀ ਗੱਲ ਕਰਦੇ ਹਾਂ। ਬੇਸ਼ੱਕ ਇਹ 1993 ਮਈ ਤੋਂ ਇਹਦੀ ਜਿਹੜੀ ਸ਼ੁਰੂਆਤ ਹੋਈ ਆ, ਪਰ ਕਿਤੇ ਨਾ ਕਿਤੇ ਅੱਜ ਵੀ ਫਰੀडम ਦੇ ਉੱਤੇ ਜਿੰਦੇ ਲਾਏ ਜਾ ਰਹੇ ਆ, ਪੱਤਰਕਾਰਾਂ ਦੇ ਮੂੰਹ ਬੰਦ ਕੀਤੇ ਜਾ ਰਹੇ ਹੈਗੇ ਆ। ਸੋ ਬਹੁਤ ਕੁਝ ਪੱਤਰਕਾਰਾਂ ਦੇ ਨਾਲ ਹੋ ਰਿਹਾ ਹੈ। ਸੋ ਇਸ ਹੋ ਰਹੇ ਧੱਕੇ ਦੇ ਖਿਲਾਫ ਜਿਹੜੀ ਆਵਾਜ਼ ਚੁੱਕਣ ਦੇ ਲਈ ਅੱਜ ਜਿਹੜਾ ਇਕੱਠ ਹੋਇਆ ਆ,
ਮੇਰੇ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਹੋਣੀ ਬਹੁਤ ਸੋਹਣਾ ਕਹਿ ਕੇ ਗਏ ਆ ਕਿ ਜ਼ਰੂਰੀ ਨਹੀਂ ਕਿ ਪੱਤਰਕਾਰ ਜਿਹੜੇ ਆ ਉਹ ਸਮਾਜ ਦਾ ਆਇਨਾ ਆ ਤੇ ਚੌਥਾ ਥੰਮ ਆ ਜਿਹੜਾ ਪੱਤਰਕਾਰ ਹੈਗੇ ਆ। ਤੇ ਜੇ ਪੱਤਰਕਾਰ ਆਪਣਾ ਕੰਮ ਸਹੀ ਕਰਦਾ ਤੇ ਅਦਾਰੇ ਨੂੰ ਇਹੋ ਜਿਹੇ ਪੱਤਰਕਾਰਾਂ ਦਾ ਮਾਨ ਸਨਮਾਨ ਬਣਾ ਕੇ ਰੱਖਣ ਦੀ ਵੀ ਓਨੀ ਹੀ ਲੋੜ ਆ। ਪਰ ਇਹਨਾਂ ਮੁਲਕਾਂ 'ਚ ਜਿਨ੍ਹਾਂ 'ਚ ਅਸੀਂ ਰਹਿੰਦੇ ਆ, ਸਾਡੇ ਕੋਲ ਆਜ਼ਾਦੀ ਆ ਬੋਲਣ ਦੀ, ਅਸੀਂ ਬੋਲਦੇ ਆ ਐਜ਼ ਅ ਪੱਤਰਕਾਰ। ਕਈ ਵਾਰੀ ਅਸੀਂ ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਆ ਜਿਹੜੀਆਂ ਵਾਕਿਆ ਹੀ ਸੱਚ ਹੁੰਦੀਆਂ। ਪਰ ਇੱਕ ਗੱਲ ਜਿਹੜੀ ਗੁਰਪ੍ਰੀਤ ਹੋਣਾ ਨੇ ਜ਼ਿਕਰ ਕੀਤਾ ਕਿ ਅੱਜ ਕੱਲ੍ਹ ਹਰ ਕੋਈ ਹੀ ਪੱਤਰਕਾਰ ਬਣਿਆ ਹੈ। ਜਦੋਂ ਕੋਈ ਇੱਕ ਸੁਲਝਿਆ ਪੱਤਰਕਾਰ ਕੁਛ ਲਿਖ ਕੇ ਪਾਉਂਦਾ, ਕੁਛ ਕਿਸੇ ਖਬਰ ਨੂੰ ਨਸ਼ਰ ਕਰਦਾ, ਤੇ ਉਹਦੇ ਤੇ ਵੀ ਸਵਾਲੀਆ ਚਿੰਨ੍ਹ ਉੱਠ ਜਾਂਦੇ ਆ ਕਿ ਇਹ ਤੇਰੇ ਕੋਲ ਖਬਰ ਆਈ ਕਿੱਥੋਂ, ਆਪਣੇ ਸੋਰਸਿਸ ਦੱਸ। ਸੋ ਪੱਤਰਕਾਰ ਜਿਹੜੇ ਲੰਬੇ ਸਮੇਂ ਤੋਂ ਪੱਤਰਕਾਰੀ ਕਰਦੇ ਆ ਰਹੇ ਆ, ਕਿਉਂਕਿ ਉਹ ਸੱਚ ਦਾ ਸਾਹਮਣਾ ਬੜੇ ਲੰਬੇ ਸਮੇਂ ਤੋਂ ਕਰਦੇ ਆ ਰਹੇ। ਬਹੁਤ ਸਾਰੇ ਪੱਤਰਕਾਰ ਜਿਨ੍ਹਾਂ ਨੂੰ ਤੁਸੀਂ ਵੀ ਜਾਣਦੇ ਹੋਵੋਗੇ, ਜਿਨ੍ਹਾਂ ਨੇ ਜਾਨਾਂ ਵੀ ਆਪਣੀਆਂ ਗਵਾ ਦਿੱਤੀਆਂ, ਤੇ ਬਹੁਤ ਸਾਰੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ ਕਿਉਂਕਿ ਉਹਨਾਂ ਦਾ ਗੁਨਾਹ ਕੀ ਆ, ਉਹ ਸੱਚ ਸਮਾਜ ਦੇ ਸਾਹਮਣੇ ਲਿਆ ਕੇ ਰੱਖਦੇ ਆ। ਸੋ ਪੱਤਰਕਾਰ ਸਮਾਜ ਦਾ ਆਇਨਾ ਆ। ਬੇਸ਼ੱਕ ਅਸੀਂ ਗੱਲ ਕਰੀਏ ਇਹਨਾਂ ਵਿਕਸਿਤ ਮੁਲਕਾਂ ਦੀ, ਜਾਂ ਅਸੀਂ USA ਦੀ ਗੱਲ ਕਰ ਲਈਏ, ਜਾਂ ਅਸੀਂ ਰਸ਼ੀਆ ਦੀ ਗੱਲ ਕਰ ਲਈਏ, ਭਾਰਤ ਦੀ ਗੱਲ ਕਰ ਲਈਏ, ਸੋ ਆਵਾਜ਼ ਨੂੰ ਦਬਾਉਣ ਦੇ ਲਈ ਸਰਕਾਰਾਂ ਹਰ ਹੀਲਾ ਕਰਦੀਆਂ ਨੇ। ਕਿਉਂਕਿ ਕਈ ਵਾਰੀ ਸਰਕਾਰਾਂ ਦੇ ਇਹੋ ਜਿਹੇ ਜਿਹੜੇ ਪ੍ਰੋਪੋਗੰਡਾ ਸਾਹਮਣੇ ਕੱਢ ਕੇ ਪੱਤਰਕਾਰ ਲੈ ਕੇ ਆਉਂਦੇ ਆ, ਸੋ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਤੇ ਫਿਰ ਪੱਤਰਕਾਰਾਂ ਦਾ ਕੀ ਹਸ਼ਰ ਹੁੰਦਾ, ਅਸੀਂ ਆਪਣੇ ਅੱਖੀਂ ਦੇਖ ਵੀ ਰਹੇ ਆ, ਹੋ ਵੀ ਰਿਹਾ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਨਾ ਇਹਦੇ ਲਈ ਕੋਈ ਕਦਮ ਚੱਕਿਆ ਤੇ ਸ਼ਾਇਦ ਇਸ ਤੋਂ ਵੀ ਬੁਰਾ ਹੋਵੇਗਾ। ਜਦੋਂ ਇੱਕ ਪੱਤਰਕਾਰ ਦੇ ਉੱਤੇ ਕੋਈ ਸਵਾਲ ਚੁੱਕਿਆ ਜਾਂਦਾ, ਜਦੋਂ ਕਿਸੇ ਇੱਕ ਬੇਸ਼ੱਕ ਉਹ ਫੀਮੇਲ ਆ ਜਾਂ ਮੇਲ ਆ, ਜਦੋਂ ਮੈਂ ਔਰਤਾਂ ਦੀ ਗੱਲ ਕਰਾਂ ਤੇ ਔਰਤਾਂ ਦੇ ਉੱਤੇ ਤਸ਼ੱਦਦ ਇਸ ਕਦਰ ਹੋ ਜਾਂਦੇ ਆ। ਮੈਂ ਇਹ ਨਹੀਂ ਕਹੂੰਗੀ ਕਿ ਮੈਂ ਔਰਤ ਆ, ਸ਼ਾਇਦ ਮੈਂ ਤਾਂ ਕਹਿ ਰਹੀ ਹਾਂ, ਪਰ ਸਾਡੇ ਸਾਹਮਣੇ ਹੀ ਆ। ਸੋ ਜਦੋਂ ਅਸੀਂ ਗੱਲ ਕਰਦੇ ਆ, ਉਹਨਾਂ ਨੂੰ ਇਸ ਕਦਰ ਦੱਬਿਆ ਜਾਂਦਾ, ਇਸ ਕਦਰ ਉਹਨਾਂ ਨੂੰ ਬਰੋਬਰਤਾ ਦਾ ਜਿਹੜਾ ਹੱਕ ਨਹੀਂ ਦਿੱਤਾ ਜਾਂਦਾ। ਸੋ ਉਹਨਾਂ ਦੇ ਉੱਤੇ ਇਸ ਤੋਂ ਵੀ ਵੱਧ ਜਿਹੜੇ ਤਸ਼ੱਦਦ ਹੁੰਦੇ ਆ। ਸੋ ਕਈ ਵਾਰ ਪੱਤਰਕਾਰ ਜਦੋਂ ਇਕੱਲੇ ਰਹਿ ਜਾਂਦੇ ਆ, ਸਮਾਜ ਵੀ ਸਾਥ ਨਹੀਂ ਦਿੰਦਾ। ਸੋ ਜਦੋਂ ਅਸੀਂ ਕਹਿੰਦੇ ਨਾ ਕਿ ਪੱਤਰਕਾਰ ਸਮਾਜ ਦਾ ਆਇਨਾ ਆ, ਜਦੋਂ ਸਮਾਜ ਨੂੰ ਪੱਤਰਕਾਰ ਗੱਲਾਂ ਲਿਆ ਕੇ ਦੱਸਦੇ, ਸੱਚੀਆਂ ਖਬਰਾਂ ਲਿਆ ਕੇ ਸਾਹਮਣੇ ਰੱਖਦੇ ਆ, ਤੇ ਜਦੋਂ ਉਹ ਪੱਤਰਕਾਰਾਂ ਤੇ ਭੀੜ ਪੈਂਦੀ ਆ, ਤੇ ਫਿਰ ਸਮਾਜ ਦੀ ਵੀ ਡਿਊਟੀ ਹੁੰਦੀ ਆ ਕਿ ਜਿਵੇਂ ਚੌਥਾ ਥੰਮ ਪੱਤਰਕਾਰੀ ਆ, ਤੇ ਸਮਾਜ ਵੀ ਉਸ ਪੱਤਰਕਾਰ ਦਾ ਥੰਮ ਬਣ ਕੇ ਨਾਲ ਖੜੇ, ਪੱਤਰਕਾਰ ਦਾ ਸਾਥ ਦੇਵੇ। ਪਰ ਸਾਡੀ ਬਦਕਿਸਮਤੀ ਆ ਕਿ ਇਹੋ ਜਿਹਾ ਨਹੀਂ ਹੋ ਰਿਹਾ। ਕਿਸੇ ਇੱਕ ਪੱਤਰਕਾਰ ਤੇ ਕੋਈ ਉਂਗਲੀ ਉੱਠਦੀ ਆ ਤੇ ਸਮਾਜ ਉਸ ਨੂੰ ਬੜਾ ਸਵਾਦ ਲੈ ਕੇ ਦੇਖਦਾ ਆ, ਚੁੱਪੀ ਧਾਰ ਲੈਂਦਾ। 99% ਉਸ ਪੱਤਰਕਾਰ ਦਾ ਕੀਤਾ ਕੰਮ ਅਸੀਂ ਖੂਹ 'ਚ ਪਾ ਕੇ ਕੋਈ ਉਸ ਦੀ ਇੱਕ ਕਹੀ ਹੋਈ ਗੱਲ ਦੇ ਉੱਤੇ ਅਸੀਂ ਫੜ ਕੇ ਉਹਨੂੰ ਬਹਿ ਜਾਂਦੇ ਆ, ਜਿੱਦ ਕਰਕੇ ਕਿ ਇਹ ਪੱਤਰਕਾਰ ਗਲਤ ਆ। ਕੋਸ਼ਿਸ਼ ਕਰਿਆ ਕਰੋ ਕਿ ਜੇ ਪੱਤਰਕਾਰ ਸਮਾਜ ਦਾ ਆਇਨਾ ਆ ਤੇ ਸਮਾਜ ਵੀ ਆਪਣਾ ਬਣਦਾ ਫਰਜ਼ ਜ਼ਰੂਰ ਨਿਭਾਵੇ। ਕਿਉਂਕਿ ਜੇ ਪੱਤਰਕਾਰੀ ਇਸੇ ਤਰ੍ਹਾਂ ਹੀ ਦਬਾਅ ਦੇ ਥੱਲੇ ਰਹੇਗੀ ਤੇ ਫਿਰ ਜਿਹੜਾ ਸਾਡਾ ਸਮਾਜ ਆ ਉਹਨੂੰ ਅਸੀਂ ਵਧੀਆ ਨਿਰੋਲ ਸਮਾਜ ਨਹੀਂ ਸਿਰਜ ਸਕਦੇ। ਸੋ ਜਦੋਂ ਅਦਾਰਿਆਂ ਦੀ ਵੀ ਗੱਲ ਹੁੰਦੀ ਆ, ਕੋਈ ਪੱਤਰਕਾਰ ਆ, ਅਦਾਰੇ ਦੀ ਵੀ ਉਨੀ ਰਿਸਪੌਂਸਿਬਿਲਟੀ ਆ ਕਿ ਆਪਣੇ ਅਦਾਰੇ ਦੇ ਨਾਲ ਕੰਮ ਕਰ ਰਹੇ ਪੱਤਰਕਾਰਾਂ ਦਾ ਹਰ ਹੀਲੇ ਉਹਨਾਂ ਦਾ ਸਾਥ ਦਿੱਤਾ ਜਾਵੇ। ਜੇ ਉਹ ਸੱਚ ਕੁਝ ਲਿਆ ਕੇ ਸਮਾਜ ਦੇ ਸਾਹਮਣੇ ਰੱਖਦੇ ਆ ਤੇ ਕਿਸੇ ਵੀ ਪੋਲੀਟੀਕਲ ਜਾਂ ਕਿਸੇ ਵੀ ਦਬਾਅ ਦੇ ਥੱਲੇ ਜਾਂ ਕਿਸੇ ਵੀ ਬਿਜ਼ਨਸ ਅਦਾਰੇ ਦੇ ਥੱਲੇ ਆ ਕੇ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਉਹਨਾਂ ਨੂੰ ਸੱਚ ਲਿਆ ਕੇ ਅੱਗੇ ਰੱਖਣ ਦੀ ਜਿਹੜੀ ਆ ਉਹ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ। ਸਾਡੇ ਸਾਹਮਣੇ ਆ ਬਹੁਤ ਸਾਰੇ ਲੋਕ ਆ ਜਿਹੜੇ ਅਦਾਰਿਆਂ ਤੋਂ ਵੱਖ ਹੋ ਕੇ ਆਪਣੀ ਪੱਤਰਕਾਰੀ ਵੱਖਰੀ ਕਰ ਰਹੇ ਆ। ਕਿਉਂਕਿ ਉਹ ਅਦਾਰਿਆਂ ਦੇ ਨਾਲ ਰਹਿ ਕੇ ਝੂਠ ਨੂੰ ਦੁਨੀਆ ਸਾਹਮਣੇ ਪਰੋਸਣਾ ਨਹੀਂ ਸੀ ਚਾਹੁੰਦੇ, ਉਹ ਸੱਚ ਬੋਲਣਾ ਚਾਹੁੰਦੇ ਸਨ ਤੇ ਉਹ ਬਹੁਤ ਸਾਰੇ ਅਦਾਰਿਆਂ ਤੋਂ ਵੱਖਰੇ ਹੋ ਗਏ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਪੱਤਰਕਾਰਾਂ ਦੀ ਏਕਤਾ ਬਣਾ ਕੇ ਰੱਖੀਏ, ਆਪਸ ਵਿੱਚ ਸਾਡੀ ਏਕਤਾ ਹੋਣੀ ਚਾਹੀਦੀ ਆ, ਰਲ ਕੇ ਅਸੀਂ ਆਵਾਜ਼ ਬੁਲੰਦ ਕਰੀਏ। ਪੱਤਰਕਾਰੀ ਭਾਈਚਾਰੇ ਦੇ ਵਿੱਚੋਂ ਕਿਸੇ ਦੇ ਉੱਤੇ ਵੀ ਕੋਈ ਤਸ਼ੱਦਦ ਹੋ ਰਿਹਾ, ਕਿਸੇ ਦੇ ਨਾਲ ਧੱਕਾ ਹੋ ਰਿਹਾ, ਤੇ ਅਸੀਂ ਇਕਮੁੱਠ ਹੋ ਕੇ ਇਕਜੁੱਟ ਹੋ ਕੇ ਅਸੀਂ ਉਸ ਦੀ ਆਵਾਜ਼ ਬਣੀਏ, ਤਾਂ ਹੀ ਅਸੀਂ ਇਸ ਆਵਾਜ਼ ਨੂੰ ਬੁਲੰਦ ਕਰਾਂਗੇ। 1993 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪੰਜਾਬੀ ਪ੍ਰੈਸ ਕਲੱਬ ਆਫ BC ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਹੋਰ ਪ੍ਰੋਗਰਾਮ ਵੀ ਅਸੀਂ ਉਲੀਕਦੇ ਰਵਾਂਗੇ ਜਿੱਥੇ ਪੱਤਰਕਾਰਾਂ ਦੀ ਆਵਾਜ਼ ਬਣਾਂਗੇ, ਜਿੱਥੇ ਪੱਤਰਕਾਰਾਂ ਨਾਲ ਹੋ ਰਹੀ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਸੋ ਮੈਂ ਬਿਹਾਫ ਆਫ ਪੰਜਾਬੀ ਪ੍ਰੈਸ ਕਲੱਬ ਸਾਰੇ ਹੀ ਆਏ ਹੋਇਆਂ ਦਾ ਮੈਂ ਧੰਨਵਾਦ ਕਰਦੀ ਹਾਂ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਤੇ ਪੌਲ ਗਿੱਲ ਹੋਣਾ ਨੂੰ ਕਹਾਂਗੀ ਕਿ ਅਗਲੇ
ਅਗਲੇ ਜਿਹੜੇ ਸਾਡੇ ਸਪੀਕਰ ਆ ਤੇ ਹੋਰ ਜਿਹੜੀ ਵੀ ਸਾਡੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸਾਂਝੀ ਕਰਨ। ਥੈਂਕ ਯੂ ਜੀ। ਥੈਂਕ ਯੂ ਬਲਜਿੰਦਰ ਜੀ। ਤੇ ਸਾਡੇ ਅਗਲੇ ਸਪੀਕਰ ਨੇ ਸਰਦਾਰ ਜਰਨੈਲ ਸਿੰਘ ਜੀ, ਆਰਟਿਸਟ। ਹਾਂਜੀ ਪਿਆਰੇ ਦੋਸਤੋ, ਸਭ ਦਾ ਨਿੱਘਾ ਸਵਾਗਤ ਹੈ ਵਰਲਡ ਪ੍ਰੈਸ ਫਰੀडम ਡੇ ਤੇ ਆਪਾਂ ਸਾਰੇ ਇਕੱਠੇ ਹੋਏ ਆ। ਕਾਫੀ ਗੱਲਾਂ ਹੋ ਚੁੱਕੀਆਂ ਨੇ। ਸਭ ਤੋਂ ਵੱਡਾ ਚੈਲੰਜ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਪੱਤਰਕਾਰ ਫੇਸ ਕਰ ਰਹੇ ਨੇ ਉਹ ਇਹ ਹੈ ਕਿ ਸਰਕਾਰਾਂ ਵੱਲੋਂ ਜਿਹੜੀ ਵੀ ਉਹਨਾਂ ਦੀਆਂ ਪਾਲਿਸੀਆਂ ਨੀਤੀਆਂ ਦੇ ਵਿਰੁੱਧ ਕੋਈ ਵੀ ਆਵਾਜ਼ ਚੁੱਕਣ ਦਾ ਯਤਨ ਕਰਦਾ ਉਹਨੂੰ ਪਰੇਸ਼ਾਨ ਕੀਤਾ ਜਾਂਦਾ। ਉਹ ਮਤਲਬ ਮੁਸ਼ਕਲਾਂ ਉਹਦੇ ਵਾਸਤੇ ਖੜੀਆਂ ਕੀਤੀਆਂ ਜਾਂਦੀਆਂ ਨੇ। ਇਹਦੀਆਂ ਬਹੁਤ ਮਿਸਾਲਾਂ ਸਾਰੀ ਦੁਨੀਆ ਦੇ ਵਿੱਚ ਹੀ ਦੇਖੀਆਂ ਜਾਂਦੀਆਂ, ਚਾਈਨਾ, ਇੰਡੀਆ, ਰਸ਼ੀਆ, ਈਵਨ ਇਹ ਇੱਧਰਲੇ ਜਿਹੜੇ ਮੁਲਕ ਨੇ ਆਪਣੇ ਆਜ਼ਾਦ ਮੁਲਕ ਸੋ ਕਾਲਡ, ਜਿੱਥੇ ਫਰੀडम ਆਫ ਪ੍ਰੈਸ ਇੰਨੀ ਮੰਨੀ ਜਾਂਦੀ ਆ, ਉੱਥੇ ਵੀ ਜਿਹੜੇ ਪੱਤਰਕਾਰ ਸਰਕਾਰ ਦੇ ਖਿਲਾਫ ਗਲਤ ਨੀਤੀਆਂ ਦੇ ਖਿਲਾਫ ਆਵਾਜ਼ ਚੱਕਦੇ ਆ। ਅਤੇ ਇਹ ਸਭ ਤੋਂ ਵੱਡਾ ਮਤਲਬ ਖਤਰਾ ਜਿਹੜਾ ਅੱਜ ਪ੍ਰੈਸ ਫੀਲ ਕਰ ਰਹੀ ਆ। ਔਰ ਪੰਜਾਬੀ ਪ੍ਰੈਸ ਕਲੱਬ ਜਿਹੜੇ ਵੀ ਇਹੋ ਜਿਹਾ ਦਮਨ ਹੁੰਦਾ ਪੱਤਰਕਾਰ ਉਹਦਾ ਵਿਰੋਧ ਕਰਦੀ ਆ ਔਰ ਪੱਤਰਕਾਰਾਂ ਦੀ ਆਪਣੀ ਗੱਲ ਕਹਿਣ ਦੀ ਆਜ਼ਾਦੀ ਦੇ ਹੱਕ ਵਿੱਚ ਹਮੇਸ਼ਾ ਪਹਿਰਾ ਦੇਣ 'ਤੇ ਖੜ੍ਹੇ ਹੈਗੇ ਆ। ਅਤੇ ਇਸ ਦੇ ਨਾਲ ਹੀ ਤੁਹਾਡਾ ਸਭ ਦਾ ਇੱਕ ਵਾਰੀ ਫੇਰ ਧੰਨਵਾਦ। Thank you, Janelle Singh ji. Our next speaker, we're very pleased and honored to have her with us today. And it's no other than Susan Skidmore, the Secretary Treasurer of the mighty BC Federation of Labour. So I'd request her to come and say a few words. Thank you. Good morning, everyone. Thank you. I don't want to stand in front of anyone. It's a real honor to be here with all of you today on the unceded territories of the Semiahmoo, the Katzie, the Coquitlam, Kwantlen, and the Kakite and Tawasin First Nations. It's such an honor to be here and stand with you in solidarity, and a pleasure to salute the crucial work being done every day by journalists in BC and around the world. Democracy requires accountability and transparency, and journalism at its best is one of the most important ways that we can hold power to account. At its best, journalism delivers transparency, shining light into dark shadows where power prefers that we do not look. At its best, journalism raises the voices of those in the margins and lifts them higher than the voices of the wealthy and powerful. But for that very reason, there are forces that don't want us to see journalism at its best. They barely want to see or hear at all. Sorry. Those forces may employ state power or corporate power. Often they draw on both, and they use every tool at their disposal, from the mechanisms of corporate ownership to the power of state censorship to legal intimidation, all the way to the point of violence and murder, as you've heard. This year's theme for World Press Freedom Day is Journalism Under Siege. And one of the most insidious ways the enemies of journalism wield digital space against journalism is by weaponizing social media. We've seen a flood of disinformation. It's fueling the barrage and abuse and threats directed at journalists from a tiny but extremely vocal, extremely hateful group that sees themselves as the enemy. I say tiny, but it is still significant, and there are a growing number of people who have brought into this hatred of journalists. We've also seen a growing trend in authoritarian regimes where journalists are being told that their job isn't to question the state, but to echo it, not to scrutinize the state, but to applaud it. And if they step out of line, the response is violent threats or much worse.
When the government of India moved to suppress what Indian journalists were saying about the agri-bills and the farmer protests and the upswelling of support those protests gained, the BC Federation of Labour was incredibly proud to stand with you and stand with so many around the world. Those who responded by amplifying those messages and refusing to allow them to be silenced. It was extremely, tremendously gratifying to see the government ultimately repeal those 3 bills. But we know there's still more work to do. Journalism in some ways is a compact. Journalists hold power to account, and then people hold power accountable. And we must support journalists when the power turn on them. So let's state this very clearly. As workers, journalists have fundamental right to do their job and to do it safely. As a movement of working people, the BC Federation of Labour relies on the work that journalists do every single day to hold power to account, to hold the way that power is exercised and hold it up to scrutiny. So on behalf of the 500,000 workers of the affiliated unions of the BC Federation of Labour and all the workers in British Columbia, we stand in solidarity with you. We'll continue our relationship and our friendship with journalists right here at home, but also across the borders and all across the world to make sure that journalists can continue to hold power to account. So thank you so much for having us here today. Thank you. Thank you very much, Suzanne. And we thank you very, very much. And please convey our thanks to the members and officers of the BC and affiliates of the BC Federation of Labour for standing with us today. And as we move into the future, we will work together to make the labor as well as journalists strong every day. Thanks again. Our next speaker today is Harjinder Thind here? Okay, it's we have Sardar Kuldeep Singh ji, our next speaker. वर्ल्ड प्रेस फ्रीडम डे ते पंजाबी प्रेस क्लब ऑफ ब्रिटिश कोलंबिया के सदे ते पहुँचे सारे ही सज्जणों का तह दिलों धन्यवाद। कई बार देखने में इउं लगता है बड़ा सौखा काम है खबर लिख देनी, रेडियो ते गल्लां बातां कर लेनियां या फिर टैलीविज़न ते आके अपनी शक्ल दिखा के ते तुर जाना। बिल्कुल ये उल्टे है, खंडे की धार ते तुरन वाला काम है पत्रकारी का, जिवें पहला सदा गुरप्रीत सिंह हुणी कह के गए ने। कईयां नूं एक जनून है कि काम करना है। मैं पता सी कि अज वर्ल्ड प्रेस फ्रीडम डे है, वड्डी तादाद दे विच तुसीं भी पहुँचे हो। कल्ले भारत दे 2017 दे अंकड़े तुसीं चुक के वेखो, 11 पत्रकारां दा कतल होया एक साल दे विच, 47 पत्रकारां नूं जेल भेजिया गया, 26 दे उत्ते अलग मुकदमे दर्ज किए गए ने। लंकेश गौरी वर्गे पत्रकार जिहड़े निधड़क जर्नलिस्ट सन उन्हां दा कतल किया गया ते जिहड़े बोलदे ने उन्हां दे खिलाफ उन्हां नूं जेलां सुट्टिया जांदा है। भावें 2 दहाके हो गए ने मैनूं इस मीडिया च आए नूं, जिन्ना खमियाजा शायद मैनू खुद अपने आप नूं भुगतना पिया। तुहाडे सामने उदाहरण है, मैनू 2 बारी उत्थों वापस मुड़िया गया, मैनू जानों मारन दीयां धमकियां मिलियां, इत्थों तक कि मेरे ते मेरे अदारे दे उत्ते केस भी किए गए कि कम्यूनिटी नूं जगाउण दा काम क्यों कर रहे है। बकायदा उहदा खमियाजा भुगतना पिया। पर एक खंडे दे धार वाली जिहड़ी नौकरी है ना, वो सानू मंजूर लगी। जे साडे आवाम नूं, साडे ਸਰੋਤਿਆਂ नूं, साडे दर्शकां नूं सच मीडिया नहीं लियाएगा, जिहड़े छुपे हुए दबे हुए सच ने उन्हां नूं कढेगा कौन? तुहानूं किवें पता लगेगा तुहानूं कौन लुट रहा है? तुहानूं किवें पता लगेगा कि साडीआं बच्चियां दा बलात्कार कौन कर रहा है? सो मैं कहना बहुत वधिया उपराला है पंजाबी प्रेस क्लब ऑफ ब्रिटिश कोलंबिया का
ਕਿ ਅੱਜ ਜਿਹੜਾ ਇਹ ਵਰਲਡ ਪ੍ਰੈਸ ਫਰੀडम ਡੇ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਤੁਸੀਂ ਸਾਰੇ ਪਹੁੰਚੇ ਹੋ। ਸਾਡੀ ਸਾਰੇ ਪ੍ਰੈਸ ਦੀ ਇਹ ਡਿਊਟੀ ਬਣਦੀ ਹੈ। ਸਾਨੂੰ ਧਮਕੀਆਂ ਮਿਲਣ, ਸਾਨੂੰ ਜਾਨੋਂ ਮਾਰਨ ਦੇ ਚਿੱਠੀਆਂ ਆਉਣ, ਅਸੀਂ ਫਿਰ ਵੀ ਆਪਣੀ ਜਾਨ ਤਲੀ ਦੇ ਉੱਤੇ ਰੱਖ ਕੇ ਤੁਹਾਡੇ ਲਈ ਸੱਚ ਲੈ ਕੇ ਆਉਨੇ ਆ। ਤੇ ਮੇਰਾ ਖਿਆਲ ਹੈ ਇਸੇ ਤਰ੍ਹਾਂ ਜੇ ਸਾਡੀ ਏਕਤਾ ਰਹੇਗੀ, ਅਸੀਂ ਇਕੱਠੇ ਰਹਾਂਗੇ। ਸਰਕਾਰਾਂ ਨੂੰ ਖਾਸ ਕਰਕੇ ਇਹ ਬੇਨਤੀ ਹੈ ਕਿ ਜੇ ਸਰਕਾਰਾਂ ਇਹਦੇ ਉੱਤੇ ਅਮਲ ਨਹੀਂ ਕਰਨਗੀਆਂ, ਕੋਈ ਵੀ ਕਿਸੇ ਪੱਤਰਕਾਰ ਦੇ ਉੱਤੇ ਕੇਸ ਹੁੰਦਾ ਹੈ ਜਾਂ ਕਿਸੇ ਪੱਤਰਕਾਰ ਨੂੰ ਹਰਾਸ ਕੀਤਾ ਜਾਂਦਾ ਹੈ, ਮੇਰਾ ਖਿਆਲ ਹੈ ਭਾਵੇਂ ਉਹ ਭਾਰਤ ਸਰਕਾਰ ਹੈ, ਭਾਵੇਂ ਇੱਥੇ ਹੀ ਸਰਕਾਰ ਹੈ, ਦੁਨੀਆ ਦੀ ਕੋਈ ਵੀ ਸਰਕਾਰ ਹੈ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਉਹਨਾਂ ਪੱਤਰਕਾਰਾਂ ਦੀ ਪੂਰੀ ਤਰ੍ਹਾਂ ਹਿਫਾਜ਼ਤ ਕਰਨ। ਤੇ ਮੈਂ ਖਾਸ ਕਰਕੇ ਜਿਹੜੀ ਪੰਜਾਬੀ ਪ੍ਰੈਸ ਕਲੱਬ ਹੈ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਦੁਨੀਆ ਦੇ ਸਾਹਮਣੇ ਸੱਚ ਲਿਆਉਣ ਦੇ ਲਈ ਅੱਜ ਇਹ ਦਿਨ ਮਨਾਇਆ ਹੈ ਤੇ ਉਮੀਦ ਹੈ ਕਿ ਹਰ ਵਰੇ ਇਸੇ ਤਰ੍ਹਾਂ ਇਸ ਦਿਨ ਨੂੰ ਮਨਾਉਂਦੇ ਰਹਾਂਗੇ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। Thank you, Kuldeep Singh ji. Now we have messages from some members of parliament. I would like to call upon Balbir Kaur ji to come and read a message from one of the members of parliament. Which one is it? Thank you so much. First of all, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਪ੍ਰੈਸ ਕਲੱਬ ਆਫ BC ਦੇ ਇੱਕ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਆਇਆਂ ਦਾ ਸਵਾਗਤ ਹੈ। ਮੈਂ ਇੱਕ ਲੈਟਰ ਪੜ੍ਹਾਂਗੀ MP ਸੁਖ ਧਾਲੀਵਾਲ ਹੋਣਾ ਵੱਲੋਂ। MP Sukh Taliwal, statement of World Press Freedom Day. Today on the World Press Freedom Day, we celebrate the invaluable role that journalists play in Canada and throughout the world, and honor all those who have lost their lives in pursuit of the truth. The theme of this year's World Press Freedom Day is journalism under digital age, which spotlights the ways in which journalism is being threatened by surveillance and digitally mediated attack on journalists, and the consequences of all this on public trust in digital communications. World Press Freedom Day provides an opportunity to celebrate the fundamental principles of the press freedom, as is the state of press freedom throughout the world, defend media from attacks on their independence, and pay tribute to journalists who have lost their lives in the line of the duty. On behalf of my constituent in Surrey Newton, I thank journalists everywhere who give us the facts to make better sense of the world and contribute to a fairer, stronger and vibrant society. Sincerely, Mr. Sukh Taliwal, MP. Thank you. Our thanks to Member of Parliament for Surrey Newton, Sukh Taliwal. Now we have a message from another Member of Parliament. This message is from Param Bans, Member of Parliament for Stevenston, Richmond East. Statement. Journalism is critical in a free and democratic society. In fact, there is no free democratic society if we don't have journalism. Without committed, engaged and responsible journalists, the public cannot make informed decisions. Unfortunately, the essential work of journalism is not getting easier. The internet has inspired untold innovation and connected humanity like never before, but it has also become a source of significant challenges. Social media has allowed disinformation and conspiracies to spread across borders and across cultures. These new challenges have made journalists' work more important than ever. So that journalists can continue doing the job Canadians rely on them to do, we are investing $10 million over the next year to support local journalism for undeserved communities across Canada. Our government has also introduced the journalism labor tax credit that's available to help news organizations with labor costs. Over the next 3 years, we'll provide $40 million to support the availability of journalistic content and to help these publications
adapt to the continually evolving technology. With these sports, journalists can continue delivering quality news to Canadians and push back against the spread of misinformation. Thank you to the Punjabi Press Club of BC for fighting for journalism. Only together can we ensure Canada's press remains strong, independent and free. Sincerely, Param Bance, Member of Parliament, Steveston, Richmond East. Thank you. Our thanks to Member of Parliament Param Bance. Our next speaker is Mandeep Nagra, Councillor, City of Surrey, and after that it will be Gagan Singh. So I'd like to welcome Mandeep Nagra to say a few words on behalf of the City of Surrey. Thank you very much. Thank you very much for inviting. And I just want to say it's very, very important that the role that media plays to keep our society, to keep our governments in check. So it's important that we get all the rights, all the freedom that we want for the media, so that politicians can perform, politicians can deliver what they're supposed to be doing, what they're supposed to be delivering. So without media's attention, sometimes, politicians stop caring about what, they're supposed to be doing. So thank you very much for creating this awareness. Thank you very much for making sure that our media has all the freedom that it needs and it's fully strengthened. So thank you for doing this thing. Thank you. Thank you very much, Mandeep. Now I would like to call upon Mr. Gagan Singh from the United Truckers Association to come here and bring his message on behalf of all the truckers in British Columbia. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਣੇ ਤਜਰਬੇ ਦੇ ਵਿੱਚ, ਉਮਰ ਦੇ ਵਿੱਚ ਸਾਰੇ ਮੇਰੇ ਤੋਂ ਵੱਡੇ ਹੋ। ਬਹੁਤਾ ਕੁਛ ਤਾਂ ਨਹੀਂ ਕਹਿੰਦਾ, ਕਿਉਂਕਿ ਮੈਨੂੰ ਆਪ ਨੂੰ ਲੱਗਦਾ ਬਈ ਸ਼ਾਇਦ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋਊਗੀ, ਪਰ ਜੋ ਮੇਰੇ ਦਿਲ ਦੇ ਵਲਵਲੇ ਆ ਮੈਂ ਉਹ ਜ਼ਰੂਰ ਸਾਂਝੇ ਕਰੂੰਗਾ। ਜੋ ਅੱਜ ਦੇ ਸਮੇਂ ਦੇ ਵਿੱਚ ਜੋ ਆਪਾਂ ਨਰੇਟਿਵ ਸਿਰਜਦੇ ਆ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਉਹਦੇ ਉੱਪਰ ਵੀ ਆਪਾਂ ਧਿਆਨ ਦਈਏ ਵੀ ਕੀ ਹੋ ਰਿਹਾ। ਕਿਤੇ ਨਾ ਕਿਤੇ ਜੇ ਆਪਾਂ ਦਰਬਾਰੀ ਪੱਤਰਕਾਰ ਇੰਡੀਆ ਦੀਆਂ ਗੱਲਾਂ ਕਰਦੇ, ਦਰਬਾਰੀ ਪੱਤਰਕਾਰ ਇੱਥੇ ਵੀ ਬਹੁਤ ਆ। ਪਿਛਲੇ 9 ਸਾਲਾਂ ਦੇ ਵਿੱਚ ਵੱਖਰੇ ਵੱਖਰੇ ਲੈਵਲ ਦੀਆਂ ਸਰਕਾਰਾਂ, ਵੱਖਰੇ ਵੱਖਰੇ ਬਿਊਰੋਕਰੈਟ ਹਰ ਪਾਸੇ ਜਦੋਂ ਡੀਲ ਕਰਕੇ ਦੇਖਦੇ ਆ, ਫਿਰ ਪਤਾ ਲੱਗਦਾ ਵੀ ਹਾਥੀ ਦੇ ਦੰਦ ਖਾਣ ਵਾਲੇ ਕਿਹੜੇ ਆ ਤੇ ਦਿਖਾਉਣ ਵਾਲੇ ਕਿਹੜੇ ਆ। ਜਿਹੜੇ ਡੇਢ ਘੰਟੇ ਦੇ ਵਿੱਚ ਕਹਿੰਦੇ ਵੀ 1.5 ਘੰਟਾ ਸਾਨੂੰ ਦੇ ਦਿਓ ਤੇ ਅਸੀਂ ਸਾਰੇ ਮਸਲੇ ਹੱਲ ਕਰਾ ਦਿਆਂਗੇ, ਮੁੜ ਕੇ ਫਿਰ ਲੱਭਦੇ ਨਹੀਂ ਹੁੰਦੇ। ਜਿਹੜੇ ਐਂਟੀ ਰੇਸਿਜ਼ਮ ਦੀ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਆ, ਕਿਤੇ ਲੱਗਦਾ ਹੁੰਦਾ ਵੀ ਉਹਨਾਂ ਦੇ ਕੋਲ ਜਾ ਕੇ ਕੰਪਲੇਂਟ ਕਰਨੀ ਪਊਗੀ ਵੀ ਭਾਈ ਸਾਡੀ ਵੀ ਕੰਪਲੇਂਟ ਲਿਖੋ, ਤੁਸੀਂ ਸਾਡੇ ਨਾਲ ਰੇਸਿਜ਼ਮ ਕਰਦੇ ਆ। ਇੱਕ ਚੀਜ਼ ਜ਼ਰੂਰ ਮੈਂ ਕਹੂੰਗਾ ਬਈ ਪੈਸੇ ਪੱਖੋਂ ਜੇ ਦੇਖੀਏ ਤਾਂ ਅੱਜ ਦੀ ਡੇਟ ਦੇ ਵਿੱਚ ਮੀਡੀਆ ਦੇ ਵਿੱਚ ਰਹਿ ਕੇ ਸਰਵਾਈਵ ਕਰਨਾ ਬਹੁਤ ਜ਼ਿਆਦਾ ਔਖਾ ਆ। ਮੈਂ ਹੁਣ ਵੀ ਪਿੱਛੇ ਖੜਾ ਭਾਈ ਸਾਹਿਬ ਨਾਲ ਪਹਿਲੋਂ ਗੱਲ ਕਰਦਾ ਸੀ ਵੀ ਜੇ ਤੁਸੀਂ ਲੋਕਾਂ ਨੂੰ, ਕਮਿਊਨਿਟੀ ਨੂੰ ਖੁਸ਼ ਕਰਨਾ ਤੇ ਤੁਹਾਡੇ ਘਰ ਦੇ ਨਹੀਂ ਕਦੀ ਖੁਸ਼ ਹੋਊਗੇ। ਜੇ ਤੁਹਾਡੇ ਘਰ ਦੇ ਖੁਸ਼ ਕਰਨਾ ਚਾਹੁੰਦੇ ਆ ਫਾਈਨੈਂਸ਼ੀਅਲੀ ਤੁਸੀਂ, ਤੇ ਲੋਕੀ ਨਹੀਂ ਖੁਸ਼ ਹੋਣਗੇ। ਇਹਦੇ ਲਈ ਆਲ ਟੁਗੈਦਰ ਜਿਹੜੇ ਅਸੀਂ ਕੋਆਪਰੇਸ਼ਨ ਕਮਿਊਨਿਟੀ ਦੇ ਤੌਰ ਤੇ ਜੇ ਦੇਖੀਏ ਤੇ ਜ਼ਰੂਰ ਸਾਨੂੰ ਵੀ ਸਾਡੀ ਸਪੋਰਟ ਕਰਨੀ ਬਣਦੀ ਆ। ਤੇ ਅਖੀਰ ਇੱਕ ਜਿਹੜੀ ਸਾਰਿਆਂ ਤੋਂ ਵੱਡੀ ਗੱਲ ਆ, ਜਿਹੜਾ ਮੇਰਾ ਅੱਜ ਦਾ ਮੋਟਿਵ ਇੱਥੇ ਆਉਣ ਦਾ, ਉਹ ਸਾਰਿਆਂ ਤੋਂ ਵੱਡੀ ਗੱਲ ਆ ਵੀ ਅਸੀਂ ਪੰਜਾਬੀ ਪ੍ਰੈਸ ਕਲੱਬ ਨੂੰ ਸਟਰੋਂਗ ਕਿੱਦਾਂ ਕਰੀਏ। ਕਿਤੇ ਨਾ ਕਿਤੇ ਜਦੋਂ ਅਸੀਂ ਮੀਡੀਆ ਰਿਲੀਜ਼ ਭੇਜਦੇ ਹਾਂ, ਕਿਉਂਕਿ ਜਿਹੜਾ ਪਹਿਲੋਂ ਸਾਡਾ ਸਟਾਫਰ, ਜਦੋਂ ਤੁਸੀਂ ਗਵਰਨਮੈਂਟ ਤੱਕ ਜਾਂ ਜਿਹੜੀ ਜਿਸ ਜਗ੍ਹਾ ਇੰਗਲਿਸ਼ ਤੁਹਾਡੀ ਮੇਨ ਲੈਂਗੁਏਜ ਆ, ਉਹ ਸਾਰਾ ਕੁਝ ਅਸੀਂ ਨਹੀਂ ਟਰਾਂਸਲੇਟ ਕਰ ਸਕਦੇ। ਸੋ ਘੱਟੋ ਘੱਟ ਇੱਕ ਸਟਾਫਰ ਜਿਹੜਾ ਆ, ਉਹ ਤੁਸੀਂ, ਮੈਂ ਬੇਨਤੀ ਕਰੂੰਗਾ, ਅਸੀਂ UTA ਦੇ ਲੈਵਲ 'ਤੇ, ਮੈਂ ਆਪਣੇ ਨਿੱਜੀ ਬਿਜ਼ਨਸ ਦੇ ਲੈਵਲ 'ਤੇ ਜੋ ਸਪੋਰਟ ਚਾਹੀਦੀ ਅਸੀਂ ਰਾਜੀ ਹਾਂ, ਪਰ ਘੱਟੋ ਘੱਟ ਇੱਕ ਟਰਾਂਸਲੇਟਰ ਜਿਹੜਾ ਆ ਫੁੱਲ ਟਾਈਮ ਉਹ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਅਤੇ ਅਖੀਰ ਤੁਹਾਡੇ ਸਾਰੇ ਯੋਧਿਆਂ ਨੂੰ ਸਲਾਮ। ਇੱਕ ਗੁਰੂ ਪਾਤਸ਼ਾਹ ਦੀ ਇੱਕ ਤੁਕ ਆ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, Gagan Singh. We have just received a message from the Right Honourable Justin Trudeau
the Prime Minister of Canada, I would request Paji Gurpreet Singh Ji Sahota to come and read that message to us. ਇੱਕ ਵਾਰੀ ਫਿਰ ਆਉਣਾ ਪਿਆ ਤੇ ਪੱਤਰਕਾਰ ਸਤਪਾਲ ਸਿੰਘ ਜੌਲ ਟੋਰਾਂਟੋ ਤੋਂ ਅਜੀਤ ਜਲੰਧਰ ਦੇ ਵਾਸਤੇ ਕੰਮ ਕਰਦੇ ਆ। ਇੱਥੇ ਟੋਰਾਂਟੋ ਦੇ ਵਿੱਚ ਬਹੁਤ ਵਧੀਆ ਅਦਾਰੇ ਨਾਲ ਕੰਮ ਕਰਦੇ ਆ। ਉਹਨਾਂ ਦੀ ਮਾਰਫਤ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਸੁਨੇਹਾ ਜਿਹੜਾ ਆ ਵਰਲਡ ਪ੍ਰੈਸ ਫਰੀडम ਡੇ ਦੇ ਉੱਤੇ ਉਹ ਸਾਡੇ ਤੱਕ ਪਹੁੰਚਾਇਆ ਗਿਆ। ਸੋ ਜੋ ਕਹਿ ਰਹੇ ਆ, ਔਨ ਦ ਵਰਲਡ ਪ੍ਰੈਸ ਫਰੀडम ਡੇ ਟੁਡੇ ਕੈਨੇਡਾ's PM Justin Trudeau says, we honor the many journalists here in Canada and around the world who work tirelessly to seek out and report on the truth. Thank you. Thank you, Paji. Now our next speaker is a fearless reporter from amongst us. Yeah. No wonder that. He's so fearless, he's standing right behind me to protecting me, to make sure I don't come under attack. Thank you very much, Gurpreet ji. It's Gurpreet Singh. ਬਹੁਤ ਬਹੁਤ ਸ਼ੁਕਰੀਆ ਖੁਸ਼ਪਾਲ ਜੀ ਤੁਹਾਡੇ ਨੇਕ ਸ਼ਬਦਾਂ ਲਈ। ਪਹਿਲਾਂ ਤਾਂ ਪੰਜਾਬੀ ਪ੍ਰੈਸ ਕਲੱਬ ਬ੍ਰਿਟਿਸ਼ ਕੋਲੰਬੀਆ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਉਪਰਾਲਾ ਕੀਤਾ ਵਾਲਾ, ਸਾਰੇ ਤੁਸੀਂ ਵਧਾਈ ਦੇ ਪਾਤਰ ਹੋ। ਕੁਝ ਇੱਕ ਬੇਨਤੀਆਂ ਕਰਨੀ ਚਾਹਾਂਗਾ ਕਿ ਜਿਹੜਾ ਪ੍ਰੈਸ ਦੀ ਆਜ਼ਾਦੀ ਦਾ ਮਸਲਾ ਉਸ ਨੂੰ ਵੈਕਿਊਮ 'ਚ ਨਾ ਵੇਖੋ। ਵੱਡਾ ਮਸਲਾ ਕੀ ਹੈ, ਵੱਡਾ ਮੁੱਦਾ ਕੀ ਹੈ? ਮੁੱਦਾ ਹੈ ਡੈਮੋਕ੍ਰੇਸੀ ਦੀ ਜਿਹੜੀ ਸਪੇਸ ਹੈ ਜਿਵੇਂ ਜਿਵੇਂ ਸੁੰਗੜਦੀ ਜਾ ਰਹੀ ਹੈ। ਮੈਂ ਮੁੱਖ ਤੌਰ 'ਤੇ ਹਿੰਦੁਸਤਾਨ ਦੀ ਗੱਲ ਕਰੂੰਗਾ। ਕਾਰਨ ਉਸ ਦਾ ਇਹ ਕਿ ਉਸ ਦੇ ਬਾਰੇ ਇੱਕ ਧਾਰਨਾ ਬਣੀ ਹੋਈ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਅਤੇ ਉੱਥੇ ਪੱਤਰਕਾਰਾਂ ਦੀ ਆਜ਼ਾਦੀ, ਉਸ 'ਤੇ ਛਾਪੇ ਰੋਜ਼ ਪੈ ਰਹੇ ਆ। ਪਰ ਮੈਂ ਫਿਰ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਉਸ ਨੂੰ ਵੈਕਿਊਮ 'ਚ ਨਾ ਵੇਖੋ। ਵੱਡਾ ਸਵਾਲ ਇਹ ਹੈ ਕਿ ਉੱਥੇ ਬੁੱਧੀਜੀਵੀਆਂ 'ਤੇ ਹਮਲੇ ਹੋ ਰਹੇ ਆ। ਜਿਹੜੇ ਉੱਥੇ ਕੋਈ ਸਿਆਸਤਦਾਨ ਲੋਕ ਪੱਖੀ ਗੱਲ ਕਰਦੇ, ਉਹਨਾਂ ਦੇ ਹੱਕਾਂ 'ਤੇ ਛਾਪਾ ਮਾਰਿਆ ਜਾ ਰਿਹਾ। ਸਿਆਸੀ ਕਾਰਕੁਨਾਂ ਦੇ ਹੱਕਾਂ 'ਤੇ ਛਾਪਾ ਮਾਰਿਆ ਜਾ ਰਿਹਾ, ਕਲਾਕਾਰਾਂ, ਫਨਕਾਰਾਂ। ਸੋ ਜਦੋਂ ਬੋਲਣ ਦੀ ਆਜ਼ਾਦੀ ਹੀ ਨਾ ਰਹੀ ਤਾਂ ਪ੍ਰੈਸ ਦੀ ਆਜ਼ਾਦੀ 'ਤੇ ਅਸੀਂ ਆਸ ਕਿਵੇਂ ਕਰ ਸਕਦੇ ਹਾਂ? ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਦਿੱਲੀ ਯੂਨੀਵਰਸਿਟੀ ਦਾ ਇੱਕ ਪ੍ਰੋਫੈਸਰ GN ਸਾਹਿਬ ਬਾਬਾ ਲੱਖ ਤੋਂ ਹੇਠਾਂ ਅਪਾਹਜ ਹੈ, ਉਸ ਨੂੰ ਜੇਲ੍ਹ 'ਚ ਸਾੜਿਆ ਜਾ ਰਿਹਾ ਕਿਉਂਕਿ ਉਸਨੇ ਦੱਬੇ ਕੁਚਲਿਆਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ। ਅਸੀਂ ਇਸ ਕਰਕੇ ਪਾਸਾ ਵੱਟ ਲਈਏ ਕਿ ਅਸੀਂ ਉਹ ਪੱਤਰਕਾਰ ਨਹੀਂ ਗਾ, ਇਹ ਗੱਲ ਸਹੀ ਨਹੀਂ। ਮਾਰਟਿਨ ਆਮਨਰ ਨੇ ਕਿਹਾ ਸੀ ਨਾ ਕਿ ਜਦੋਂ ਮੇਰੇ ਵੱਲੋਂ ਆਏ ਤਾਂ ਮੇਰੇ ਲਈ ਆਵਾਜ਼ ਬੁਲੰਦ ਕਰਨਾ ਕੋਈ ਨਹੀਂ ਸੀ ਰਿਹਾ। ਅਸੀਂ ਪੱਤਰਕਾਰ ਹੋਣ ਦੇ ਨਾਤੇ ਕਹਿੰਦੇ ਆ ਕਿ ਸਾਡੇ ਹੱਕਾਂ ਲਈ ਖੜੋ, ਪਰ ਕੀ ਅਸੀਂ ਪੱਤਰਕਾਰੀ ਦੇ ਸਿਧਾਂਤ 'ਤੇ ਪਹਿਰਾ ਦਿੰਦੇ ਹੋਏ ਦੂਜਿਆਂ ਦੇ ਹੱਕਾਂ ਦੇ ਉੱਤੇ ਜਦੋਂ ਛਾਪਾ ਵੱਜਦਾ ਬੋਲਦੇ ਹਾਂ? ਇਹ ਸਵਾਲ ਸਾਨੂੰ ਪਹਿਲਾਂ ਆਪਣੇ ਆਪ ਨੂੰ ਕਰਨਾ ਚਾਹੀਦਾ। ਜਦੋਂ ਬੋਲਣ ਦੀ ਆਜ਼ਾਦੀ ਹੀ ਨਾ ਰਹੀ ਤਾਂ ਪੱਤਰਕਾਰੀ ਦੀ ਆਜ਼ਾਦੀ ਦੀ ਅਸੀਂ ਕੀ ਗਰੰਟੀ ਲੈ ਸਕਦੇ ਹਾਂ? ਮਸਲਾ ਇਕੱਲਾ ਪੱਤਰਕਾਰਾਂ ਦਾ ਨਹੀਂ ਗਾ, ਮਸਲਾ ਜੱਗੀ ਜੌਲ ਦਾ ਵੀ ਹੈ। ਮਸਲਾ ਉਹਨਾਂ 3 ਸਿੱਖ ਕੈਦੀਆਂ ਦਾ ਵੀ ਹੈ ਜਿਨ੍ਹਾਂ ਨੇ ਸਿਰਫ ਕਿਤਾਬਾਂ ਰੱਖੀਆਂ, ਜੇਲ੍ਹਾਂ 'ਚ ਸਾੜ ਰਹੇ ਨੇ। ਪਰ ਕਿੰਨੀ ਕੁ ਵਾਰੀ ਅਸੀਂ ਬੋਲਦੇ ਹਾਂ? ਮੇਰੇ ਹੱਥ 'ਚ ਪੋਸਟਰ ਵੇਖੋ, ਮੈਨੂੰ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਆ। ਗੌਤਮ ਨਵਲਖਾ ਉਹ ਪੱਤਰਕਾਰ ਜਿਸ ਨੇ 1984 ਦੇ ਸਿੱਖ ਵਿਰੋਧੀ ਕਤਲੇਆਮ ਦੀ ਨਿਸ਼ਾਨਦੇਹੀ ਕਰਨ ਵਾਲਾ ਪਹਿਲਾ ਦਸਤਾਵੇਜ਼ ਕੱਢਿਆ ਸੀ, ਅੱਜ ਉਹ ਜੇਲ੍ਹ 'ਚ ਬੈਠਾ। ਦੱਸੋ ਮੈਨੂੰ, ਅਸੀਂ ਉਹਦੇ ਲਈ ਰੈਲੀ ਆਯੋਜਿਤ ਕੀਤੀ ਸਰੀ ਦੇ ਵਿੱਚ, ਪੰਜਾਬੀਆਂ ਨਾਲ ਸਰੀ ਭਰੀ ਹੋਈ ਆ, ਔਰ ਸਿਰਫ 6 ਬੰਦੇ ਅਸੀਂ ਉੱਥੇ ਹਾਜ਼ਰ ਸੀਗੇ। ਮੀਡੀਆ ਵਾਲੇ ਨੇ ਨਾ ਤੇ ਹਾਜ਼ਰੀ ਭਰੀ ਨਾ ਕਵਰੇਜ ਕੀਤੀ। ਇਹਦਾ ਹੁਣ ਮੈਂ ਕੀ ਮਤਲਬ ਕੱਢਾਂ ਇਸ ਗੱਲ ਦਾ? ਅਸੀਂ ਹੁਣ ਗੌਤਮ ਨਵਲਖੇ ਤੋਂ ਵੱਡੇ ਹੋ ਗਏ ਹਾਂ, ਕਲਗੀਆਂ ਲਾਈਆਂ ਹੋਈਆਂ ਅਸੀਂ ਸਾਰੇ ਨੇ। ਗੌਰੀ ਲੰਕੇਸ਼ ਦੀ ਯਾਦ 'ਚ ਬਰਨਬੀ ਦੀ ਸਿਟੀ ਜਿਹੜੀ ਕੌਂਸਲ ਹੈ ਉਹ ਐਲਾਨਨਾਮਾ ਜਾਰੀ ਕਰਦੀ ਹੈ, ਗੌਰੀ ਲੰਕੇਸ਼ ਡੇ। ਕਿੰਨੇ ਕਿ ਮੀਡੀਆ ਵਾਲੇ ਨੇ ਖਬਰਾਂ ਲਾਈਆਂ, ਇੰਟਰਨੈਟ 'ਤੇ ਛੋਟੀ ਮੋਟੀ ਖਬਰ ਚੱਕ ਕੇ ਟਾਕ ਸ਼ੋ ਲਾਏ ਜਾਂਦੇ ਆ। ਗੌਰੀ ਲੰਕੇਸ਼ ਤੋਂ ਵੱਡੇ ਹੋ ਗਏ ਅਸੀਂ। ਸੋ ਇਹ ਗੱਲਾਂ ਸੋਚਣ ਵਾਲੀਆਂ। ਰਾਣਾ ਯੂ ਇੱਥੇ ਆਈ 2017 ਦੇ ਵਿੱਚ। ਖਾਲਸਾ ਦੀਵਾਨ ਸੁਸਾਇਟੀ, ਉਹ ਸੰਸਥਾ ਜਿਸ ਦਾ ਬੂਟਾ ਗਦਰੇ ਨੇ ਲਾਇਆ, ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਗਦਰ ਅਖਬਾਰ ਸ਼ੁਰੂ ਕੀਤਾ, ਜਿਨ੍ਹਾਂ ਨੇ ਸਵਦੇਸ਼ 'ਚ ਇੱਕ ਅਖਬਾਰ ਸ਼ੁਰੂ ਕੀਤਾ, ਉਹ ਸੰਸਥਾ ਦੇ ਆਗੂਆਂ ਨੇ ਰਾਣਾ ਯੂਬ ਨੂੰ 2 ਸ਼ਬਦ ਬੋਲਣ ਲਈ ਨਹੀਂ ਦਿੱਤੇ। ਆਖੇ ਜੀ ਇਸ ਦਾ ਵਿਵਾਦਿਤ ਪਿਛੋਕੜ ਆ। ਸਭ ਤੋਂ ਵੱਡਾ ਵਿਵਾਦਗ੍ਰਸਤ ਕੌਣ ਆ? ਨਰਿੰਦਰ ਮੋਦੀ, ਜਿਸ ਨੂੰ ਉਹਨਾਂ ਨੇ ਗੁਰਦੁਆਰੇ ਸੱਦ ਕੇ ਉਸਦੀ ਮੁੱਠੀ ਚਾਬੀ ਕੀਤੀ ਆ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਕਿੰਨੇ ਕਿ ਮੀਡੀਆ ਨੇ ਰਾਣਾ ਯੂਬ ਦੀ ਗੱਲ ਸੁਣੀ ਆ? ਤੁਸੀਂ ਆਪਣੇ ਆਪ ਨੂੰ ਪੁੱਛ ਕੇ ਵੇਖ ਲਓ। ਪਿੱਛੇ ਜੇ ਦਿੱਲੀ ਦੇ ਵਿੱਚ ਇੱਕ ਕੁੜੀ ਨਾਲ ਬਲਾਤਕਾਰ ਹੋਇਆ, ਹਾਲਾਂਕਿ ਪੱਤਰਕਾਰੀ ਦਾ ਮਸਲਾ ਨਹੀਂ ਗਾ, ਪਰ ਮੈਂ ਮੁੱਖ ਮੁੱਦੇ ਵੱਲ ਆ ਰਿਹਾ। ਉਸ ਦੇ ਬਾਬਤ ਇੱਕ ਰੈਲੀ ਹੋਈ ਵੈਨਕੂਵਰ ਕੌਂਸਲਖਾਨੇ ਦੇ ਬਾਹਰ, ਸਰੀ ਡਾਟਾ ਗੁਰੂ ਘਰ ਵੱਲੋਂ। 200-250 ਲੋਕਾਂ ਦਾ ਇਕੱਠ। ਕਿੰਨੇ ਕਿ ਮੀਡੀਆ ਨੇ ਖਬਰਾਂ ਲਾਈਆਂ? ਜੇ ਅਸੀਂ ਦੂਜਿਆਂ ਲਈ ਨਹੀਂ ਖੜਨਾ, ਜੇ ਅਸੀਂ ਬੋਲਣ ਦੀ ਆਜ਼ਾਦੀ ਦੇ ਸਵਾਲ 'ਤੇ ਦੂਜਿਆਂ ਨੂੰ ਸਪੇਸ ਨਹੀਂ ਦੇਣੀ, ਸਾਈ ਬਾਬੇ ਦੀ ਗੱਲ ਨਹੀਂ ਕਰਨੀ, ਜੱਗੀ ਜੌਲ ਦੀ ਗੱਲ ਨਹੀਂ ਕਰਨੀ, ਫਿਰ ਮਾਫ ਕਰਨਾ, ਸਾਡੇ ਲਈ ਕੌਣ ਖੜੂਗਾ?
ਸੋ ਪੱਤਰਕਾਰਾਂ ਨੂੰ ਵੀ ਆਪਣੀ ਸਵੈ ਪੜਚੋਲ ਕਰਨੀ ਚਾਹੀਦੀ ਹੈ। ਇੰਨੀ ਕਿ ਮੈਂ ਬੇਨਤੀ ਕਰਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you, Gurpreet ji. Now, I would like to request one of our past presidents, another individual who has been associated with the press club for a long time, to say a few words and thank the audience and wrap today's function up. And I would request Dr. Gurbinder Singh to say a few words. ਬਹੁਤ ਸ਼ੁਕਰੀਆ। ਸਭ ਤੋਂ ਪਹਿਲਾਂ ਤਾਂ ਪੰਜਾਬੀ ਪ੍ਰੈਸ ਕਲੱਬ ਦੇ ਸੱਦੇ ਤੇ ਆਪ ਜਿੰਨੇ ਇੱਥੇ ਹਾਜ਼ਰ ਹੋਏ ਹੋ ਤਹਿ ਦਿਲੋਂ ਧੰਨਵਾਦ। ਇੰਟਰਨੈਸ਼ਨਲ ਪ੍ਰੈਸ ਫਰੀडम ਡੇ, ਜਿਵੇਂ ਕਿ ਯੂਐਨਓ ਨੇ ਇਹ ਦਿਨ ਤਾਂ ਚੁਣਿਆ ਪਰ ਡਾਢੇ ਦਾ ਸੱਤੀ ਬੀਹੀ ਸੌ ਉੱਥੇ ਵੀ ਜਿਹਦੀ ਚੱਲਦੀ ਹੈ ਯੂਐਨਓ 'ਚ ਉਹਨਾਂ ਮੁਲਕਾਂ ਦੀ ਹੀ ਪ੍ਰੈਸ ਦੀ ਆਜ਼ਾਦੀ ਦੀ ਗੱਲ ਆਪਣੇ ਨੈਰੇਟਿਵ ਦੇ ਰੂਪ 'ਚ ਕੀਤੀ ਜਾਂਦੀ ਹੈ, ਜਦ ਕਿ ਬਹੁਤ ਸਾਰੇ ਮੁਲਕ ਐਸੇ ਨੇ ਜਿਹੜੇ ਦੱਬੇ ਕੁਚਲੇ, ਜਿਨ੍ਹਾਂ ਦੇ ਵਿੱਚ ਜਰਨਲਿਸਟ, ਜਿਨ੍ਹਾਂ 'ਚ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ, ਉੱਥੇ ਯੂਐਨਓ ਵੀ ਜ਼ੁਬਾਨ ਬੰਦ ਕਰਦੀ ਹੈ। ਕੁਝ ਨੁਕਤੇ ਨਾਲੋਂ ਨਾਲ ਮੈਂ ਸਾਂਝੇ ਕਰਾਂਗਾ। ਪ੍ਰੈਸ ਕਲੱਬ ਦੇ ਵੱਲੋਂ ਇਹ ਪਹਿਲਾ ਇਕੱਠ ਨਹੀਂ ਇਸ ਤਰ੍ਹਾਂ ਦਾ। ਇਸ ਤੋਂ ਪਹਿਲਾਂ ਵੈਨਕੂਵਰ ਰੌਬਸਨ ਸਕੇਅਰ 'ਤੇ ਅਸੀਂ ਉਸ ਵੇਲੇ ਪੱਤਰਕਾਰਾਂ ਨੂੰ, ਜਦੋਂ ਜਿਸ ਤਰ੍ਹਾਂ ਸਾਡੇ ਪ੍ਰੈਸ ਕਲੱਬ ਦੇ ਮੈਂਬਰਸ ਉਹਨਾਂ ਦੇ ਵੀ ਹੱਕ ਹੋਏ ਗਏ, ਬਾਕੀ ਪੱਤਰਕਾਰਾਂ 'ਤੇ ਹਮਲੇ ਹੋਏ, ਉਸ ਵੇਲੇ ਵੱਡਾ ਪ੍ਰੋਟੈਸਟ ਕੀਤਾ ਸੀ। 10 ਸਾਲ ਪਹਿਲਾਂ ਦੀ ਗੱਲ ਹੈ। ਅਤੇ ਹੁਣ ਵੀ ਇਹ ਗੱਲ ਲਗਾਤਾਰ ਚੱਲਦੀ ਹੈ ਕਿ ਸਾਡਾ ਫਰਜ਼ ਕੀ ਹੈ। ਨੁਕਤਾ ਨੰਬਰ 1, ਅਸੀਂ ਕੈਨੇਡਾ ਦੀ ਧਰਤੀ 'ਤੇ ਹਾਂ। ਇਸ ਧਰਤੀ ਨੂੰ ਮੂਲ ਵਾਸੀਆਂ ਦੀ, ਇੰਡੀਜਨਸ ਦੀ ਧਰਤੀ ਕਿਹਾ ਜਾਂਦਾ ਹੈ। ਅੱਜ ਸਾਡਾ ਪ੍ਰੈਸ ਫਰੀडम ਡੇ 'ਤੇ ਆਪਣੀ ਆਜ਼ਾਦੀ ਮੰਗਣ ਤੋਂ ਪਹਿਲਾਂ ਇਹ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਮੀਡੀਆ ਚੈਨਲ ਦੇ ਰਾਹੀਂ, ਰੇਡੀਓ 'ਤੇ, ਅਖਬਾਰਾਂ 'ਤੇ, ਟੈਲੀਵਿਜ਼ਨ 'ਤੇ ਜਦੋਂ ਕਦੇ ਰੈੱਡ ਇੰਡੀਅਨ, ਕਦੋਂ ਲਾਲ ਭਾਰਤੀ, ਕਦੋਂ ਤਾਏ ਕੇ ਕੋਈ ਐਸੇ ਸ਼ਬਦ ਵਰਤਦੇ ਹਾਂ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਲੋਕ ਨੇ ਜਿਨ੍ਹਾਂ ਦੇ ਹੱਕ ਖੋਏ ਗਏ ਨੇ, ਅੱਜ ਉਹਨਾਂ ਦੇ ਹੱਕਾਂ ਲਈ ਅਸੀਂ ਖੜੀਏ। ਇੰਡੀਜਨਸ ਭਾਈਚਾਰੇ ਨਾਲ ਹੋ ਰਹੇ ਧੱਕੇਸ਼ਾਹੀ ਦੇ ਖਿਲਾਫ ਆਪਣੀ ਕਲਮ ਨੂੰ ਵਰਤੀਏ। ਦੂਸਰੀ ਗੱਲ, ਭਾਰਤ ਦੇ ਵਿੱਚ ਜਿੱਥੇ ਲੋਕ ਰਾਜ ਦੀ ਗੱਲ ਚੱਲਦੀ ਹੈ, ਬੜਾ ਵਿਸਤਾਰ 'ਚ ਦੱਸਿਆ ਗਿਆ। ਰਿਪੋਰਟਰ ਵਿਦਾਊਟ ਬਾਰਡਰਸ ਦੇ ਨਵੀਂ ਜਿਹੜੀ ਜਾਣਕਾਰੀ ਹੈ ਉਹਦੇ ਅਨੁਸਾਰ 199 ਦੇਸ਼ਾਂ ਦੇ ਵਿੱਚੋਂ ਭਾਰਤ 140ਵੇਂ ਨੰਬਰ 'ਤੇ ਪਹੁੰਚ ਗਿਆ। ਤੁਸੀਂ ਇਹ ਦੇਖੋ, ਲੋਕ ਰਾਜ ਦਾ ਥੰਮ ਗਿਣਿਆ ਜਾਂਦਾ ਦੇਸ਼ ਅੱਜ ਕਿਸ ਪਾਸੇ ਵੱਲ ਜਾ ਰਿਹਾ ਹੈ। ਜਿਨ੍ਹਾਂ ਜਰਨਲਿਸਟ ਦੀ ਗੱਲ ਹੋਈ ਹੈ ਕਿ ਅਸੀਂ ਇਸ ਨੁਕਤੇ 'ਤੇ ਸਹਿਮਤ ਹਾਂ, ਸਾਡੇ ਰਾਜਨੀਤੀਵਾਨ ਸਹਿਮਤ ਨੇ, ਜਾਂ ਉਹ ਤੇਲ ਦੇਖੋ, ਤੇਲ ਦੀ ਧਾਰ ਦੇਖੋ ਦੀ ਗੱਲ ਕਰਦੇ ਨੇ। ਜਦੋਂ ਆਕਾਰ ਪਟੇਲ ਐਮਨੈਸਟੀ ਇੰਟਰਨੈਸ਼ਨਲ ਦਾ ਮੁਖੀ ਭਾਰਤ ਦੇ ਇੰਟਰਨੈਸ਼ਨਲ 에ਅਰਪੋਰਟ ਤੋਂ ਮੋੜਿਆ ਜਾਂਦਾ ਕਿ ਉਸ ਵੇਲੇ ਮੀਡੀਆ ਦਾ ਫਰਜ਼ ਨਹੀਂ ਬਣਦਾ ਉਸ ਨੂੰ ਅੱਗੇ ਲਿਆਉਣਾ, ਉਸ ਧੱਕੇਸ਼ਾਹੀ ਦੇ ਖਿਲਾਫ ਬੋਲਣਾ। ਜਦੋਂ ਤੀਸਤਾ ਸੀਤਲਾਵਾੜ ਜਿਹੜੀ ਗੁਜਰਾਤ ਦੇ ਵਿੱਚ ਧੱਕੇਸ਼ਾਹੀ ਦੇ ਖਿਲਾਫ ਬੋਲਦੀ ਹੈ, ਕੈਨੇਡਾ ਦੇ ਵਿੱਚ ਵੀ ਆਉਂਦੀ ਹੈ, ਉਹਦੇ 'ਤੇ ਟਾਕ ਸ਼ੋਅ ਹੋ ਰਹੇ ਹੁੰਦੇ ਨੇ, ਤਾਂ ਸਰਕਾਰੀ ਲੋਕਾਂ ਦਾ, ਦਰਬਾਰੀ ਲੋਕਾਂ ਦਾ ਇਹ ਸੁਨੇਹਾ ਆਉਂਦਾ ਕਿ ਤੁਰੰਤ ਬੰਦ ਕਰੋ। ਅਸੀਂ ਕਿੰਨੇ ਕੁ ਉਸ ਗੱਲ ਨੂੰ ਬਿਆਨ ਕਰਨ ਵਾਲੇ ਕਿ ਉਸ 'ਤੇ ਸਟੈਂਡ ਲਈਏ। ਨੰਗੇ ਕਰਕੇ ਭਾਰਤ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਇਕੱਠੇ ਕਰਕੇ ਜਰਨਲਿਸਟ ਖੜੇ ਕਰਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਕੇ ਕੁਟਾਪਾ ਚਾੜਿਆ ਜਾਂਦਾ ਕਿਉਂਕਿ ਇੱਕ ਮੰਤਰੀ ਦੇ ਖਿਲਾਫ ਉਹਨਾਂ ਨੇ ਰਿਪੋਰਟ ਕੀਤੀ ਹੈ ਕਿ ਅਸੀਂ ਮੂੰਹ 'ਚ ਘੁੰਗਣੀਆਂ ਪਾ ਲਈਏ, ਜਾਂ ਸਾਡੇ ਪੋਲੀਟੀਸ਼ੀਅਨ ਵੀ ਇੱਥੇ ਬੈਠੇ ਇਹ ਦੇਖਣ ਕਿ ਕਿਹੜੇ ਦੇਸ਼ ਨਾਲ ਅਸੀਂ ਦੁਸ਼ਮਣੀ ਮੁੱਲ ਲੈਣੀ ਹੈ, ਕਿਹੜੇ ਦੇਸ਼ ਦੇ ਅੱਗੇ ਆਪਣੀ ਜ਼ਮੀਰ ਗਿਰਵੀ ਰੱਖਣੀ ਹੈ। ਜਿਸ ਕਿਸਮ ਦਾ ਜਿਹੜਾ ਇਸ ਵੇਲੇ ਡਬਲ ਜਿਹੜਾ ਸਟੈਂਡਰਡ ਚੱਲ ਰਿਹਾ ਹੈ, 2 ਟੀਅਰ ਸਿਸਟਮ ਚੱਲ ਰਿਹਾ ਹੈ, ਇੱਕ ਨਵਾਂ ਜਿਹੜਾ ਹੈ ਇਹ ਬਿਰਤਾਂਤ ਸਿਰਜਿਆ ਜਾ ਰਿਹਾ ਹੈ, ਇਹ ਬਹੁਤ ਸ਼ਰਮਨਾਕ ਹੈ। ਅਗਲੀ ਗੱਲ ਸਾਡੀ ਆਪਣੀ ਹੈ। ਅਸੀਂ ਮੀਡੀਆ ਆਜ਼ਾਦੀ ਦੀ ਹੱਕ ਦੇ ਵਾਸਤੇ ਅੱਜ ਜੇਲ੍ਹਾਂ 'ਚ ਬੰਦ ਪੱਤਰਕਾਰਾਂ ਦੀ ਰਿਹਾਈ ਦੀ ਗੱਲ ਕਰ ਰਹੇ ਹਾਂ। ਉਹਨਾਂ ਸਾਰਿਆਂ ਨੂੰ ਇਹ ਦਿਨ ਸਮਰਪਿਤ ਹੈ ਜਿਹੜੇ ਸ਼ਹੀਦ ਹੋ ਗਏ, ਵੱਖ-ਵੱਖ ਹਾਲਾਤ ਦੇ ਵਿੱਚ ਹਕੂਮਤਾਂ ਦੀ ਧੱਕੇਸ਼ਾਹੀ ਦਾ ਸ਼ਿਕਾਰ ਹੋਏ, ਹੁਣ ਜੇਲ੍ਹਾਂ 'ਚ ਬੰਦ, ਜਿਨ੍ਹਾਂ 'ਚ ਜੇ ਅਸੀਂ ਅੱਜ ਭਾਰਤ ਦੇ ਵਿੱਚ ਵੱਡੀ ਤਾਦਾਦ 'ਚ ਗੱਲ ਕਰਦੇ ਹਾਂ ਤੇ ਓਵਰਆਲ ਆਮ ਪੱਧਰ 'ਤੇ ਸਾਰਿਆਂ ਦੀ ਰਿਹਾਈ ਅੱਜ ਸਾਡਾ ਪ੍ਰੈਸ ਕਲੱਬ ਦੇ ਵੱਲੋਂ ਇਹ ਦਿਨ ਮਨਾਇਆ ਤਾਂ ਹੀ ਸਾਰਥਕ ਹੈ ਜੇ ਉਹਨਾਂ ਨੂੰ ਅਸੀਂ ਛੁਡਾ ਸਕੀਏ। ਅੱਗੇ ਸਾਡਾ ਇਹ ਮਕਸਦ ਹੈ ਕਿ ਅਸੀਂ ਹਿਊਮਨ ਰਾਈਟਸ ਦੀ ਗੱਲ ਕਰਦੇ ਹਾਂ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਪਰ ਸਾਡੇ ਮਨੁੱਖੀ ਅਧਿਕਾਰਾਂ ਦੇ ਨਾਲ ਨਾਲ ਮੀਡੀਆ ਦੇ ਫਰਜ਼ ਵੀ ਨੇ। ਅਸੀਂ ਮੀਡੀਆ ਆਪਣੇ ਫਰਜ਼ ਕਿੰਨੇ ਕੁ ਨਿਭਾ ਰਿਹਾ ਇਹ ਵੀ ਦੇਖਣ ਵਾਲੀ ਗੱਲ ਹੈ। ਸਾਡੇ ਹੱਥ ਦੇ ਵਿੱਚ ਮਾਈਕ ਆ, ਸਾਡੇ ਕੋਲ ਮੀਡੀਆ ਦੀ ਤਾਕਤ ਹੈ, ਅਸੀਂ ਜਿਹਦੇ ਨਾਲ ਮਰਜ਼ੀ ਧੱਕੇਸ਼ਾਹੀ ਕਰੀਏ। ਜੇ ਅਸੀਂ ਕਿਸੇ ਦੀ ਧੌਂਸ ਨਹੀਂ ਚੱਲਣਾ ਚਾਹੁੰਦੇ ਤਾਂ ਮੀਡੀਆ ਦਾ ਵੀ ਫਰਜ਼ ਹੈ ਕਿ ਉਹ ਕਿਸੇ ਤੇ ਧੌਂਸ ਨਾ ਦੇਵੇ, ਤੇ ਮੀਡੀਆ ਦਾ ਫਰਜ਼ ਹੈ ਕਿ ਆਪਣੀ ਜ਼ਿੰਮੇਵਾਰੀ ਪਛਾਣੇ। ਪਰ ਅਫਸੋਸ ਹੈ
ਕਿ ਉਸ ਵੇਲੇ ਸਾਡੀ ਬੋਲਤੀ ਬੰਦ ਹੋ ਜਾਂਦੀ ਹੈ, ਜਦੋਂ ਧੱਕੇਸ਼ਾਹੀ ਹੁੰਦੀ ਹੈ ਅਸੀਂ ਖੁੱਲ੍ਹ ਕੇ ਨਹੀਂ ਬੋਲਦੇ। ਜਦ ਕਿ ਸਾਨੂੰ ਇਸ ਗੱਲ ਦੀ ਤਵੱਕੋ ਰੱਖਣੀ ਚਾਹੀਦੀ ਹੈ ਕਿ ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਵੇਲਾ, ਇਹ ਸਾਡਾ ਫਰਜ਼ ਹੈ। ਜਿਸ ਕੈਨੇਡਾ ਦੀ ਧਰਤੀ ਤੇ ਅਸੀਂ ਖੜੇ ਹਾਂ, 1910 ਦੇ ਵਿੱਚ ਇੱਥੋਂ ਦੇ ਮੋਢੀ ਪੱਤਰਕਾਰ ਸ਼ਹੀਦ ਹਰਨਾਮ ਸਿੰਘ ਕਾਰੀਸਾਰੀ, ਉਹਨਾਂ ਨੇ ਪੇਸ਼ੇ ਨੂੰ ਇੱਕ ਸੇਵਾ ਦੇ ਰੂਪ ਚ ਦੇਖਿਆ ਤੇ ਸ਼ਹੀਦ ਹੋਏ। ਅਸਲ ਸ਼ਹੀਦ, ਮੈਂ ਜਾਲੀ ਸ਼ਹੀਦਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਸਰਕਾਰੀ ਦਰਬਾਰੀ ਜਾ ਕੇ ਆਪਣੇ ਡਨੌਤ ਕਰਦੇ ਨੇ, ਮੈਂ ਉਹਨਾਂ ਸ਼ਹੀਦਾਂ ਦੀ ਗੱਲ ਕਰ ਰਿਹਾ ਜਿਹੜੇ ਅਸਲ 'ਚ ਨੇ। ਕਦੇ ਕਰਤਾਰ ਸਿੰਘ ਸਰਾਭਾ ਜਾਂ ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਸਾਡੇ ਉਹ ਯੋਧੇ ਨੇ। ਮੈਂ ਇੱਕੋ ਗੱਲ ਅਖੀਰ 'ਚ ਕਰਾਂਗਾ, ਉਹ ਇਹ ਹੈ ਕਿ ਜਿੱਥੇ ਤੁਸੀਂ ਜਿੰਨੇ ਪਹੁੰਚੋ ਤੁਹਾਡਾ ਧੰਨਵਾਦ। ਸੈਂਕੜੇ ਹਜ਼ਾਰਾਂ ਇਸ ਵੇਲੇ ਇਹ ਪ੍ਰਸਾਰਣ ਦੇਖ ਰਹੇ ਨੇ, ਜਿਨ੍ਹਾਂ ਦੇ ਰਾਹੀਂ ਟੈਲੀਵਿਜ਼ਨ ਰਾਹੀਂ ਰੇਡੀਓ ਰਾਹੀਂ ਇਹ ਪਹੁੰਚ ਰਹੇ ਨੇ, ਜਿਨ੍ਹਾਂ ਸਹਿਯੋਗ ਦਿੱਤਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇਹ ਗੱਲ ਹੈ ਕਿ ਲੋਕਾਂ ਦੇ ਵਾਸਤੇ, ਸਾਰਿਆਂ ਦਰਸ਼ਕਾਂ ਸਰੋਤਿਆਂ ਦੇ ਵਾਸਤੇ ਇੱਕ ਬੇਨਤੀ ਹੈ ਕਿ ਜਿਹੜੇ ਜਾਨਾਂ ਵਾਰ ਰਹੇ ਨੇ, ਜਿਹੜੇ ਚਿਰਾਗ ਇਸ ਵੇਲੇ ਤੂਫਾਨਾਂ ਦੇ ਨਾਲ ਟੱਕਰ ਲੈ ਰਹੇ ਨੇ, ਉਹਨਾਂ ਚਿਰਾਗਾਂ ਨੂੰ ਬਚਾਉਣ ਦੀ ਜ਼ਰੂਰਤ ਹੈ। ਨਿਦਾ ਫਾਜ਼ਲੀ ਨੇ ਇੱਕ ਬੜਾ ਕਮਾਲ ਦਾ ਲਿਖਿਆ, ਉਹਦੇ ਸ਼ਬਦਾਂ ਦੇ ਨਾਲ ਮੈਂ ਗੱਲ ਸਮੇਟਾਂਗਾ, ਜਿਨ੍ਹਾਂ ਦੇ ਵਿੱਚ ਉਹ ਲਿਖਦੇ ਨੇ, ਜਿਨ चिरागों को हवाओं का कोई खौफ नहीं, जिन चिरागों को हवाओं का कोई खौफ नहीं, उन चिरागों को हवाओं से बचाया जाए, अपने गम को घर से बाहर ना ले जाया जाए, घर की बिखरी हुई चीज़ों को सजाया जाए, घर से मस्जिद है दूर चलो यूं कर लें, किसी रोते हुए बच्चे को हंसाया जाए, किसी रोते हुए बच्चे को हंसाया जाए। बहुत शुक्रिया। Ladies and gentlemen, we have one more speaker, and we are very thankful that he has taken the time out of his busy schedule to be with us today, recognizing the importance of this day. So I would request His Worship, the Mayor of Surrey, Doug McCullum, to come and say a few words, and thank you for coming, sir. Thank you very much. We must respect the freedom of the press. It's a basic thing that all of us need to recognize. We're in turbulent times we live in, and World Press Freedom Day has never been more important. Trusted and credible news sources can be lost in this era of information overload, coupled with the term that's often used, fake news. As we've seen through COVID and most recently with Russia's invasion of Ukraine, disinformation is not only harmful, but it has been weaponized. Freedom of the press is something that we take for granted here, but we must stay guarded. The media is trusted. It needs to be independent and unbiased. It is vital to our personal freedoms, to society's well-being, and to a healthy democratic city and country. I just want to say a few words, even myself personally, that I have always respected the press. I think the press, certainly in Surrey, has always been recording the news as you see it and on behalf of our residents. You have done an absolute super job out there, but we must continue to have your freedom, and we must fight for that freedom of the press so that all of our people will understand and then work with you so you can teach us. You can teach our residents and work with our residents with the news that's in Surrey. So thank you, and I have I really felt important that I come here and say a few words on behalf of the city of Surrey. We all want the freedom of the press, and we will fight for it with you. Thank you. Your Worship, thank you very much for taking the time out of your busy schedule to be with us here today. That tells us how important this day is and how important
the freedom of the press is. With those words, I'd like to invite you all to have a cup of tea, some pakoras, some sweets. So please join us for tea and pakora. And thank you again, all of you, for coming out here today, for standing up with the journalists who are fighting to bring the news to you. Again, on behalf of all the members, the executive, the president of the Punjabi Press Club, thanks many times over again. Thank you. So Sanjha TV ਤੋਂ host and president from Punjabi Press Club of BC ਬਲਜਿੰਦਰ ਕੌਰ ਜੀ ਸਾਡੇ ਨਾਲ ਨੇ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਹਾਲੈਂਡ ਪਾਰਕ ਦੇ ਵਿੱਚ ਜਿੱਥੇ ਵਰਲਡ ਪ੍ਰੈਸ ਫਰੀडम ਡੇ ਜਿਹੜਾ ਉਹਦੇ ਬਾਬਤ ਅੱਜ ਰੈਲੀ ਕੱਢੀ ਜਾ ਰਹੀ ਹੈ। ਅੱਜ ਇਹਨਾਂ ਤੋਂ ਪੁੱਛਦੇ ਹਾਂ ਕੀ ਕਹਿਣਾ ਅੱਜ ਦੇ ਦਿਹਾੜੇ ਤੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਆਰਸ਼ੀ ਜੀ, ਥੈਂਕ ਯੂ ਵੈਰੀ ਮੱਚ। ਬਹੁਤ ਵਧੀਆ ਕਵਰੇਜ ਕੀਤੀ ਤੁਸੀਂ ਸਾਰੀ। ਔਰ ਜਦੋਂ ਅਸੀਂ ਕਰਦੇ ਹਾਂ ਵਰਲਡ ਪ੍ਰੈਸ ਫਰੀडम ਡੇ ਦੀ ਗੱਲ ਕਰਦੇ ਹੈਗੇ ਆ ਤੇ ਤੁਸੀਂ ਜਾਣਦੇ ਹੋ ਕਿ ਬੇਸ਼ੱਕ 1993 ਤੋਂ ਇਸ ਦੀ ਜਿਹੜੀ ਸ਼ੁਰੂਆਤ ਹੋਈ ਆ, ਪਰ ਇਸ ਦਾ ਮੁੱਢ 1991 ਦੇ ਵਿੱਚ ਹੀ ਬੰਨਿਆ ਗਿਆ ਸੀਗਾ। ਔਰ ਜੋ ਸਾਊਥ ਅਫਰੀਕਾ ਦੇ ਵਿੱਚ ਪੱਤਰਕਾਰਾਂ ਦੇ ਨਾਲ ਹੋ ਰਿਹਾ ਸੀ ਉਹਨਾਂ ਦੇ ਲਈ ਆਵਾਜ਼ ਚੁੱਕੀ ਗਈ ਸੀ। ਸੋ 93 ਤੋਂ ਜਿਹੜਾ ਇਹੋ ਚੱਲਿਆ ਆ ਰਿਹਾ ਆ ਤੇ ਪੰਜਾਬੀ ਪ੍ਰੈਸ ਕਲੱਬ ਆਫ BC ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਜਿਹੜੇ ਪੱਤਰਕਾਰਾਂ ਨਾਲ ਧੱਕੇਸ਼ਾਹੀ ਹੋ ਰਹੀ ਆ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰੀਏ। ਔਰ ਇਹ ਲੋੜ ਵੀ ਆ, ਇੱਕ ਸੱਚਾ ਪੱਤਰਕਾਰ ਉਹੀ ਆ ਜਿਹੜਾ ਆਵਾਮ ਦੀ ਆਵਾਜ਼ ਬਣਦਾ ਜੀ। ਬਿਲਕੁਲ ਅੱਜ ਦੇ ਦਿਨ ਦੇ ਉੱਤੇ ਮੈਂ ਦੇਖਿਆ ਕਿ ਬਹੁਤ ਸਾਰੇ ਮੀਡੀਆ ਦੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸੀ, ਪਰ ਫਿਰ ਵੀ ਅਸੀਂ ਜਦੋਂ ਇਕੱਠਤਾ ਦੀ ਗੱਲ ਕਰਦੇ ਹਾਂ, ਏਕੇ ਦੀ ਗੱਲ ਕਰਦੇ ਹਾਂ, ਉਹ ਕਿਤੇ ਨਾ ਕਿਤੇ ਏਕਾ ਦਿਖਦਾ ਨਹੀਂਗਾ। ਅੱਜ ਚਾਹੇ ਬਹੁਤ ਸਾਰੇ ਮੀਡੀਆ ਦੇ ਲੋਕ ਪਹੁੰਚੇ ਨੇ ਪਰ ਬਹੁਤ ਸਾਰੇ ਮਿਸਿੰਗ ਵੀ ਸੀ, ਕੀ ਕਹੋਗੇ? ਬਿਲਕੁਲ ਆਸ਼ ਜੀ, ਬੇਸ਼ੱਕ ਬੜੇ ਲੰਬੇ ਸਮੇਂ ਤੋਂ ਤਕਰੀਬਨ 1 ਮਹੀਨੇ ਤੋਂ ਹੀ ਇਸ ਦੀ ਜਿਹੜੀ ਉਲੀਕਿਆ ਗਿਆ ਇਹ ਪ੍ਰੋਗਰਾਮ ਹਰ ਇੱਕ ਅਦਾਰੇ ਤੋਂ। ਜੇ ਮੈਂ ਕਹਾਂ ਤੇ ਸਾਂਝਾ TV ਦੀ ਮੈਂ ਪੂਰੀ ਮੈਨੇਜਮੈਂਟ ਟੀਮ ਦਾ ਵੀ ਧੰਨਵਾਦ ਕਰਦੀ ਹਾਂ, ਤੁਹਾਡਾ ਵੀ, ਕਿ ਤੁਸੀਂ ਵੀ ਟਾਈਮ ਟੂ ਟਾਈਮ ਜਿਹੜੀ ਕਮਿਊਨਿਟੀ ਦੀ ਕਵਰੇਜ ਆ ਹਮੇਸ਼ਾ ਹੀ ਤੁਸੀਂ ਕਵਰ ਕਰਦੇ ਆ। ਸੋ ਜਦੋਂ ਇੰਨੀ ਸੋਲਿਡ ਟੀਮ ਵੀ ਤੁਹਾਡੇ ਪਿੱਛੇ ਹੁੰਦੀ ਆ, ਪ੍ਰਾਊਡ ਵੀ ਮਹਿਸੂਸ ਹੁੰਦਾ ਕਿ ਅਸੀਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਇੱਕ ਦੂਜੇ ਦੇ ਨਾਲ ਖੜਦੇ ਆ। ਹਰ ਇੱਕ ਅਦਾਰੇ ਨੇ ਜਿੰਨਾ ਵੀ ਇਲੈਕਟ੍ਰੋਨਿਕ ਮੀਡੀਆ ਆ, ਨਿਊਜ਼ਪੇਪਰ ਆ ਜਾਂ ਟੈਲੀਵਿਜ਼ਨ, ਰੇਡੀਓ, ਹਰ ਇੱਕ ਨੇ ਇਸ ਰੈਲੀ ਦੇ ਬਾਰੇ, ਇਸ ਪ੍ਰੋਟੈਸਟ ਦੇ ਬਾਰੇ ਬੜਾ ਖੁੱਲ੍ਹ ਕੇ ਇਸ ਦਾ ਬਿਨਾਂ ਕਿਸੇ ਆਪਣੇ ਨਿੱਜੀ ਸਵਾਰਥ ਤੋਂ ਜਿਹੜਾ ਇੱਕ ਕਹਿ ਲਓ ਕਿ ਇਸ ਦੀ ਚਰਚਾ ਕੀਤੀ ਸੀ। ਪਰ ਫਿਰ ਵੀ ਅੱਜ ਬਹੁਤੇ ਚਿਹਰੇ ਇੱਥੇ ਨਹੀਂ ਦੇਖਣ ਨੂੰ ਮਿਲੇ। ਇਸ ਦੀ ਨਿਰਾਸ਼ਾ ਤਾਂ ਜ਼ਰੂਰ ਹੋਈ ਆ, ਪਰ ਕਹਿੰਦੇ ਹੁੰਦੇ ਜਦੋਂ ਕਦੇ ਨਾ ਕਦੇ ਸ਼ੁਰੂਆਤ ਕਰਨੀ ਪੈਂਦੀ ਆ। ਸੋ ਜਦੋਂ ਤੁਰਦਾ ਇਨਸਾਨ ਇਕੱਲਾ ਹੀ ਤੁਰਦਾ, ਹੌਲੀ ਨਾਲ ਕਾਫਲੇ ਬਣਦੇ ਆ। ਸੋ ਪ੍ਰੈਸ ਕਲੱਬ ਦੇ ਪੂਰੇ ਮੈਂਬਰਾਂ ਦਾ ਸਹਿਯੋਗ ਆ, ਪੂਰੇ ਮੈਂਬਰਾਂ ਨੇ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ ਸੀ, ਸਾਰਿਆਂ ਨੇ ਆਪੋ ਆਪਣੀ ਸੇਵਾ ਨਿਭਾਈ ਸੀ। ਸੋ ਅੱਜ ਸ਼ੁਰੂਆਤ ਆ, ਇਹ ਰੁਕੇਗੀ ਨਹੀਂ। ਅੱਜ ਤਾਂ ਸਿਰਫ ਇੱਕ ਮਿਸਾਲ ਜਗਾਈ ਆ, ਇਸ ਦੀ ਰੌਸ਼ਨੀ ਪੂਰੀ ਦੁਨੀਆ 'ਚ ਕਰਨ ਦੀ ਕੋਸ਼ਿਸ਼ ਆ। ਸੋ ਕੋਸ਼ਿਸ਼ ਆ ਕਿ ਜਿਨ੍ਹਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਬੇਸ਼ੱਕ ਉਹ ਅਦਾਰਿਆਂ ਵੱਲੋਂ ਹੋ ਰਹੀ ਆ ਜਾਂ ਉਹ ਸਰਕਾਰਾਂ ਵੱਲੋਂ ਹੋ ਰਹੀ ਆ, ਤੇ ਉਹਨਾਂ ਪੱਤਰਕਾਰਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਆ ਜਿਹੜੇ ਜੇਲ੍ਹਾਂ 'ਚ ਡੱਕੇ ਆ, ਜਿਨ੍ਹਾਂ ਨੂੰ ਨੰਗਿਆਂ ਕਰਕੇ ਉਹਨਾਂ ਤੇ ਤਸ਼ੱਦਦ ਕੀਤੇ ਗਏ। ਖਾਸ ਕਰਕੇ ਜੇ ਮੈਂ ਔਰਤਾਂ ਦੀ ਗੱਲ ਕਰਾਂ, ਮੀਡੀਆ 'ਚ ਔਰਤਾਂ ਦੇ ਉੱਤੇ ਜਦੋਂ ਤਸ਼ੱਦਦ ਹੁੰਦੇ ਆ, ਇੱਥੋਂ ਤੱਕ ਕਿ ਪਰਿਵਾਰ ਤੱਕ ਟੁੱਟ ਜਾਂਦੇ ਆ। ਔਰ ਇੰਨਾ ਕੁਛ ਸਹਿਣ ਦੇ ਬਾਵਜੂਦ ਵੀ ਉਹ ਸੱਚ ਬੋਲਣਾ ਨਹੀਂ ਛੱਡਦੇ ਪੱਤਰਕਾਰ। ਉਹਨਾਂ ਦੀ ਆਵਾਜ਼ ਬਣਨ ਦੀ ਜਿਹੜੀ ਅੱਜ ਕੋਸ਼ਿਸ਼ ਆ, ਸੋ ਬੜੀ ਕਾਮਯਾਬ ਰਹੀ ਆ। ਬੜਾ ਹੁੰਗਾਰਾ ਮਿਲਿਆ ਕਮਿਊਨਿਟੀ ਵੱਲੋਂ, ਖਾਸ ਕਰਕੇ ਮੀਡੀਆ ਵੱਲੋਂ ਬੜਾ ਹੁੰਗਾਰਾ ਮਿਲਿਆ। ਇਸ ਦੇ ਅਸੀਂ ਰਿਣੀ ਰਵਾਂਗੇ। ਬੇਸ਼ੱਕ ਖੁਦ ਵੀ ਮੀਡੀਆ ਦੇ ਵਿੱਚ ਆ, ਪਰ ਜਦੋਂ ਪ੍ਰੈਸ ਕਲੱਬ ਦੀ ਗੱਲ ਆਉਂਦੀ ਆ, ਸਾਰਾ ਮੀਡੀਆ ਇਕੱਤਰ ਹੋਇਆ ਹੁੰਦਾ। ਉੱਥੇ ਆ ਕੇ ਮੀਡੀਆ ਦੀ ਕਵਰੇਜ ਦੇਣੀ, ਮੀਡੀਆ ਨੇ ਸੱਚ ਨੂੰ ਸਾਹਮਣੇ ਲੈ ਕੇ ਆਉਣਾ, ਉਹ ਇੱਕ ਵੱਡੀ ਕਹਿ ਲਓ ਕਿ ਸਾਡੇ ਲਈ ਇੱਕ ਮੀਲ ਪੱਥਰ ਸਾਬਤ ਹੁੰਦਾ। ਸੋ ਕੋਸ਼ਿਸ਼ ਜਿਹੜੀ ਸਾਡੀ ਸੀ ਉਸ ਨੂੰ ਬੂਰ ਪਿਆ। ਸੋ ਆਉਣ ਵਾਲੇ ਸਮੇਂ 'ਚ ਫੁੱਲੇਗੀ, ਫੁੱਲੇਗੀ ਔਰ ਇਸ ਆਵਾਜ਼ ਨੂੰ ਹੋਰ ਬੁਲੰਦ ਕੀਤਾ ਜਾਵੇ। ਜੀ ਇਨੀਸ਼ੀਏਟਿਵ ਲੈਣਾ ਜ਼ਰੂਰੀ ਹੁੰਦਾ। ਸੋ ਥੈਂਕ ਯੂ ਸੋ ਮਚ ਅੱਜ ਦੀ ਗੱਲਬਾਤ ਦੇ ਲਈ ਐਂਡ ਅੱਜ ਦੀ ਰੈਲੀ ਦੇ ਲਈ। ਥੈਂਕ ਯੂ ਆਸ਼ੀ ਜੀ, ਥੈਂਕ ਯੂ ਵੈਰੀ ਮਚ। ਜਿਵੇਂ ਤੁਸੀਂ ਦੇਖਿਆ ਕਿ ਪੰਜਾਬੀ ਪ੍ਰੈਸ ਕਲੱਬ ਆਫ BC ਦੇ ਵੱਲੋਂ ਅੱਜ ਰੈਲੀ ਕੱਢੀ ਗਈ ਹੈ। ਵਰਲਡ ਪ੍ਰੈਸ ਫਰੀडम ਡੇ ਦੇ ਉੱਤੇ ਇਹ ਰੈਲੀ ਹੈ। ਇਹਨਾਂ ਨੇ ਪਹਿਲਾਂ ਹੀ ਕਿਹਾ ਸੀ ਮੀਂਹ ਹੋਵੇ ਚਾਹੇ ਧੁੱਪ ਹੋਵੇ, ਇਹ ਰੈਲੀ ਜ਼ਰੂਰ ਹੋਣੀ ਹੈ। ਸੋ ਇਹਨਾਂ ਨੇ ਆਪਣੇ ਬੋਲ ਪੁਗਾ ਦਿੱਤੇ ਆ। ਮੀਂਹ ਤੁਸੀਂ ਦੇਖ ਰਹੇ ਹੋ ਕਿ ਆ ਰਿਹਾ, ਪਰ ਰੈਲੀ ਜਿਹੜੀ ਹੈ ਉਹ ਕੱਢੀ ਗਈ ਹੈ। ਬਹੁਤ ਸਾਰੇ ਲੋਕ ਇੱਥੇ ਸ਼ਾਮਿਲ ਹੋਏ ਆ, ਮੇਅਰ ਸਿਟੀ ਦੇ ਸ਼ਾਮਿਲ ਹੋਏ ਆ, ਕਾਉਂਸਲਰ ਸ਼ਾਮਿਲ ਹੋਏ ਆ, ਵੱਖ-ਵੱਖ ਅਦਾਰਿਆਂ ਤੋਂ ਮੀਡੀਆ ਦੇ ਮੈਂਬਰ ਸ਼ਾਮਿਲ ਹੋਏ ਆ, ਪੰਜਾਬੀ ਪ੍ਰੈਸ ਕਲੱਬ ਆਫ BC ਦੇ ਜਿਹੜੇ ਮੈਂਬਰ ਆ ਉਹ ਸ਼ਾਮਿਲ ਹੋਏ ਆ। ਸੋ ਪੱਤਰਕਾਰਾਂ ਦੀ ਰਖਵਾਲੀ ਦੇ ਲਈ, ਉਹਨਾਂ ਨੂੰ ਖੁੱਲ੍ਹ ਕੇ ਬੋਲਣ ਦੀ ਆਜ਼ਾਦੀ ਦੇ ਲਈ ਅੱਜ ਇਕੱਠੇ ਹੋਏ ਆ, ਆਵਾਜ਼ ਬੁਲੰਦ ਕਰਨ ਦੇ ਲਈ ਇਕੱਠੇ ਹੋਏ ਆ, ਤਾਂ ਕਿ ਸਰਕਾਰਾਂ ਵੀ ਸਮਝਣ, ਅਦਾਰੇ ਵੀ ਸਮਝਣ ਤੇ ਮੀਡੀਆ ਵਾਲੇ ਵੀ ਆਪਣੀ ਫਰਜ਼ ਸਮਝਣ ਕਿ ਨਿਊਜ਼ ਕਿਸ ਤਰ੍ਹਾਂ ਦੇ ਨਾਲ ਅਸੀਂ ਲੋਕਾਂ ਤੱਕ ਪਹੁੰਚਾਉਣੀ ਆ ਤੇ ਸੱਚੀ ਨਿਊਜ਼ ਲੋਕਾਂ ਤੱਕ ਪਹੁੰਚਾਉਣੀ ਆ। ਸੋ ਅਸੀਂ ਵੀ ਆਪਣੇ ਅਦਾਰੇ ਵੱਲੋਂ ਇਹੀ ਕਹਿੰਦੇ ਆ ਕਿ ਸੱਚੀਆਂ ਤੇ ਵਧੀਆ ਖਬਰਾਂ ਤੁਹਾਡੇ ਤੱਕ ਪਹੁੰਚਾਵਾਂਗੇ, ਸੱਚ ਤੁਹਾਡੇ ਤੱਕ ਲੈ ਕੇ ਆਵਾਂਗੇ। ਲੋਕਤੰਤਰ ਦਾ ਜਿਹੜਾ ਚੌਥਾ ਥੰਮ ਕਿਹਾ ਜਾਂਦਾ, ਉਹ ਚੌਥਾ ਥੰਮ ਜਿਹੜਾ ਹੈ ਉਸ ਨੂੰ ਸਪੋਰਟ ਹਮੇਸ਼ਾ ਕਰਦੇ ਰਵਾਂਗੇ। ਦੇਖਦੇ ਰਹੋ ਸਾਂਝਾ TV ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।